मेरा रंग दे बसंती चोला, मेरा रंग दे बसंती चोला, मेरा रंग दे बसंती चोला नी माए, रंग दे बसंती चोला। जी हाँ दोस्तों, आज तुसी देखिया कि सारा दिन कांशी टीवी ते शहीद आजम भगत सिंह जी दा दिवस मनाया गया। आज 23 मार्च 1931 नू उन्होंने शहीद भगत सिंह जी ने श्री गुरु देव जी ने सुखदेव जी ने शहीदी पाई गई, तो अज असी उन्होंने श्रद्धांजलि भी भेंट करांगे। टू स्टार्ट विद, नहीं तो थानू पता है कि अपने सितारे प्रोग्राम दे विच साडे कोल कलाकार कलाकार आंदे आ, बड़े ही भंगड़े वाले गिद्दे वाले हॉलीवुड बॉलीवुड लॉलीवुड और बॉलीवुड तो साडे आंदे ने। कबूल करो, स्वीकार करो जगदीप वालों। गुड इवनिंग, नमस्ते, सलाम अलैकुम, तो बड़ी प्यार भरी सत श्री अकाल, जय गुरते। होर सुनियो की हाल चाल। इस प्रोग्राम थोड़ा निघा जिहा स्वागत करते हैं, सबनों ही जी आया आखते हैं, जी सद के कहने हैं, जी वारी कहने हैं। काशी टीवी ते थोड़ा स्वागत करते हैं, जिहड़ी जगह ते भी तुसी प्रोग्राम देख रहे हो, अपने घरां च देख रहे हो, अपने शहरां च देख रहे हो, जिहड़ी भी कंट्री दे विच देख रहे हो, देश विदेश दे विच देख रहे हो, थोड़ा सब दा ही स्वागत करांगे। सो अज जो मेरे को कलाकार आए हुए ने, उन्हां दे नाल मेरी भी मुलाकात पहली बारी हुई है। सो दे सीम्स ग्रेट पीपल, डाउन टू अर्थ पीपल। एक ने साडे कोल राइटर एंड प्रोड्यूसर, तो एक ने साडे कोल सिंगर एंड ही इज़ राइटर एज वैल। सो तुसी एक जिहड़ा अज गीत देखिया, हुणे गीत देखिया, वो साडे राइटर ते प्रोड्यूसर ने लिखिया गीत, तो गाया असीं उन्हां नूं पुछांगे कि इन्हां दी आवाज़ दे विच है, लेकिन असीं उन्हां दा स्वागत करांगे। मेरे नाल जो एकदम बैठे ने मेरे लैफ्ट हैंड साइड, साडे नाल ने किंदा टेसी जी, उन्हां दा स्वागत करांगे। सत श्री अकाल मैडम जी। सत श्री अकाल जी। सत श्री अकाल मैडम जी। नहीं जगदीप हाँ मैं। सब तो पहला मैडम जी आप जी का और आप जी के कांशी टीवी का मैं बहुत बहुत धन्यवाद करदा, थैंक्स करदा कि तुसीं सानूं आम का इतने बोलने का मौका दिता जी। बहुत बहुत थोड़ा सब प्यार भरी सत श्रीकाल जी। थोड़ा जहा उच्ची बोलो, मैं कुछ नहीं कहती थोनों। और साडे नाल ने सिंगर एंड राइटर जेडे कि इंडिया तो आए ने, साडे नाल ने अमरिंदर ढिल्लों जी, असीं उन्हां दा स्वागत करांगे, जी आयां नूं कहांगे। सब तो पहला जी काशी टीवी के सारे स्रोतियां नूं ते दूर विदेशां च बैठे पंजाबियों नूं मेरे वल्लों यानी कि अमरिंदर ढिल्लों वल्लों प्यार भरी सत श्रीकाल जी। सो तुहानूं वी सत श्रीकाल जी। सत श्रीकाल जी। सत श्रीकाल। तुसीं तां बुलाई नहीं बुलाई है। अच्छा अच्छा अच्छा, तुसीं शर्मा क्यों रहे हो? बस उदें जी, बस मैं इदां दा आदत मेरी थोड़ी इदां दी है। अच्छा, आदत है शर्मा दी। हां जी, फिर लिखदे की हो तुहानूं? जे तुहानूं चार पासे देखोगे नहीं तुसीं, शर्माई जाओगे ते लिखोगे किवें? हां जी जी। ते साडे किंदा टेसी जी आए ने लंडन तो, ते साडे अमरिंदर सिंह जी आए ने इंडिया तो, ते असीं दोनों दा पुछांगे हाल चाल, कित्थे तक है, कित्थे तक पहुँचना चाहते हैं, की बन रहे हैं, की कर रहे अज कल। सो असीं सारी गलबात इन्हां नाल करांगे। और पहला मैं अरमिंदर जी नूं कहांगी, अगर तुसीं कोई भगत सिंह जी दे बारे दो लाइनां सुना दो, ते आपां श्रद्धांजलि उन्हां नूं भेंट करदे। हां जी हां जी, जरूर। हां जी, सो इक गीत अज, क्योंकि 23 मार्च है, सो एक गीता बनता है उन्होंने श्रद्धांजलि देने। बिल्कुल बिल्कुल, ताहीं तां मैं स्टार्ट विद ए नाल कीता है। अपनी आजादी लिए इन्ने संघर्ष किया, उन्होंने एक गीत। मैं फैन भगत सिंह दा, जेड़ा नहीं सी गुलामी करदा, रस्सा चुम के फांसी दा, हैक तान के सूली चढ़दा, हो मुड़ के आ जा वीरिया ओए, अरदास एही नित करदा। मैं फैन भगत सिंह दा, जेड़ा नहीं सी गुलामी करदा, 24 साला दा गबरू सी जिन जान देश तो वारी, जालम सरकारां अगे तू कदे हिम्मत ना हारी, हो गिदड़ां दियां डारां तो बबर शेर कदों सी डरदा। मैं फैन भगत सिंह दा, जेड़ा नहीं सी गुलामी करदा। क्या बात है, क्या बात, बहुत अच्छे, बड़ी अंदाजे में बड़ा अच्छा पेश करन दा भगत सिंह जी दे बारे। दोस्तों, जिस तरह कि मैं थोड़ा पहला भी दस्या कि आज कांशी टीवी ते साडे बहुत ही जनिया ने इस
प्रोग्राम नू कीता और श्रद्धांजलि भेंट की और साडा फर्ज भी बनता है बीइंग ऑन टैलीविजन बीइंग ऑन रेडियो साडा फर्ज बनता है कि असी अपनी कम्यूनिटी नू हर तरह के त्यौहार हर तरह के देशभगती दे हर तरह के प्रोग्राम पेश करके थोड़े तक पहुँचाइए ताकि तुसी कांची टीवी नू 24 घंटे देखते रहो कुछ ना कुछ हमेशा ही इतों पेश हों रहा थोड़े लिए सो असी पहला किंदा टेसी जी ने पूछा किंदा जी थोड़ा संगीत वाल किस तरह झुकाव शुरू होया लिखण का शौक जो मैं कॉलेज पढ़ता से जी तो मैं उदो ही कॉलेज पढ़ते कि शहर तो जंडियाला मंचकी पढ़ता से कि जंडियाला मंचकी जिला जलंधर लग पिंड मेरा कांदा टेसिया है साढ़े पिंड तो 10-12 किलोमीटर से है तो उत्थे मैं पढ़ता से मैं फिर लिखने का शौक पै गया पर मैं अपने आप को लकी समझदा कि मैं कभी बाले सिंगर को नहीं गया तो मैं जिन्हें भी गीत लिखे तो मेरे गीत रब वालों रख लो रिकॉर्ड बहुत छेती हुए मैडम सिंगर ने गाया हाँ जी पहला मेरा गीत रिकॉर्ड होया बलजिंदर बासी जी हूँ अपने आस्ट्रेलिया बच्चे फिर मनजीत पवार जी ने गाया फिर फाइन टोन कंपनी का उस वेले बड़ा दौर चलता सी जिहदे विच मेरा गीत रिकॉर्ड होया जिस वे बलबीर बोपर मशहूर जसवीर गुणाचौरी आ अरगे मैनू बड़े बड़े राइटरां दे नाल ਵਿੱਚ ਗੀਤ ਦਾ ਬੜਾ ਮੌਕਾ ਮਿਲਿਆ ਬਲਵੀਰ ਬੋਪਰ ਆਏ ਜੀ ਤਾਂ ਆਪ ਹੀ ਲਿਖਦੇ ਆ ਉਹ ਮੇਰੇ ਕੋਲ ਆਏ ਸੀਗੇ ਇੰਟਰਵਿਊ ਉੱਤੇ ਜਦੋਂ ਉਹਨਾਂ ਦਾ ਦੇ ਦੇ ਗੇੜਾ ਬੜਾ ਮਸ਼ਹੂਰ ਹੋਇਆ ਸੀ ਉਦੋਂ ਆਏ ਸੀ ਬਲਵੀਰ ਬੋਪਰ ਆਏ ਮੇਰੇ ਕੋਲ ਰੇਡੀਓ 'ਤੇ ਆਏ ਸੀਗੇ ਅਤੇ ਅੱਛਾ ਉਹਨਾਂ ਦੇ ਵੀ ਲਈ ਲਿਖੇ ਤੁਸੀਂ ਨਹੀਂ ਸਾਡੇ ਇੱਕ ਅਸੀਂ ਇੱਕ ਕੈਸਟ ਇੱਕ ਕੰਪਨੀ 'ਚ ਹਾਂਜੀ ਅਸੀਂ ਅਤੇ ਉਦੋਂ ਮੇਰਾ ਗੀਤ ਸੀਗਾ ਉਹ ਭਾਜੀ ਉਹਨਾਂ ਦਾ ਗੀਤ ਸੀਗਾ ਜਸਵੀਰ ਗੁਣਾਚੌਰ ਭਾਜੀ ਦਾ ਗੀਤ ਸੀਗਾ ਯਾਨੀ ਕਿ ਮੇਰੇ ਗੱਲ ਕਿ ਮੈਨੂੰ ਜਾਂ ਕਿ ਬਾਹਲਾ ਨਹੀਂ ਇੱਦਾਂ ਮੇਰੇ ਗੀਤ ਰਿਕਾਰਡ ਬੜੇ ਛੇਤੀ ਹੋਏ ਰੱਬ ਦੀ ਮਿਹਰ ਨਾਲ ਆਈ ਲਵ ਦਾ ਵਰਡ ਜੀ ਬਾਹਲਾ ਜੀ ਗੁਰਾਇਆ ਲਾਗੇ ਅੱਛਾ ਹੁਣ ਬਹੁਤਾ ਨਾ ਕਹੇ ਮੈਨੂੰ ਇੰਨਾ ਦੂਰ ਨਹੀਂ ਪਤਾ ਅਮਰਿੰਦਰ ਜੀ ਤੁਹਾਡਾ ਜਨਮ ਕਿੱਥੇ ਹੋਇਆ ਮੇਰਾ ਪਿੰਡ ਆ ਜੀ ਨਸ਼ਹਿਰਾ ਸ਼ੰਭੂ ਬਾਰਡਰ ਜਿੱਥੇ ਧਰਨੇ ਧੁਨੇ ਲੱਗਦੇ ਰਹੇ ਹਾਂ ਧਰਨੇ ਲੱਗਦੇ ਆ ਇੱਥੇ ਨਾ ਧਰਨਾ ਲਾ ਲਈ ਇਹਨਾਂ ਨੇ 9 ਵਜੇ ਆਪਾਂ ਨੂੰ ਕੱਢ ਦੇਣਾ ਨਹੀਂ ਇੱਥੇ ਅੰਦੋਲਨ ਜਿੱਥੇ ਚੱਲਦਾ ਰਿਹਾ ਦੀਪ ਸਿੱਧੂ ਨੇ ਅੰਦੋਲਨ ਲਾਇਆ ਸੀ ਅਤੇ ਉੱਥੇ ਮੇਰਾ ਪਿੰਡ ਆ ਜੀ ਨਸ਼ਹਿਰਾ ਪਿੰਡ ਸ਼ੰਭੂ ਬਾਰਡਰ ਏਰੀਆ ਉਹ ਨਾਲ ਹੀ ਅੰਬਾਲਾ ਪੈ ਜਾਂਦਾ ਹਰਿਆਣਾ ਸ਼ੁਰੂ ਹੋ ਜਾਂਦਾ ਅਤੇ ਮੇਰੇ ਪਿੰਡ ਦਾ ਨਾਮ ਨਸ਼ਹਿਰਾ ਜੀ ਰਾਜਪੁਰਾ ਦੇ ਬਿਸਕਿਟ ਕਿੰਨੇ ਮਸ਼ਹੂਰ ਸੀ ਨਾ ਬਿਸਕਿਟ ਅਸੀਂ ਕਹਿਣਾ ਸੀ ਕਦੋਂ ਰਾਜਪੁਰੇ ਪਹੁੰਚਾਂਗੇ ਤੇ ਬਿਸਕਿਟ ਖਾਵਾਂਗੇ ਤੁਸੀਂ ਤੁਹਾਡਾ ਪਿੰਡ ਉਹਦੇ ਕੋਲ ਹੈ ਹਾਂਜੀ ਉੱਥੇ 10 ਕਿਲੋਮੀਟਰ ਦੂਰ ਹੈ ਪਿੰਡ ਨਸ਼ਹਿਰਾ ਅੱਛਾ ਹਾਂਜੀ ਉਦੋਂ ਬਾਅਦ ਫਿਰ ਹਰਿਆਣਾ ਸ਼ੁਰੂ ਹੋ ਜਾਂਦਾ ਆਲਰਾਈਟ ਹਾਂਜੀ ਨਾ ਮੈਂ ਨਕਸ਼ਾ ਨਹੀਂ ਪੁੱਛਣਾ ਅੱਛਾ ਤੇ ਫਿਰ ਤੁਸੀਂ ਇੰਡੀਆ ਤੋਂ ਹੀ ਕੰਪਨੀ ਆਪਣੀ ਸ਼ੁਰੂ ਕੀਤੀ ਕਿ ਇੱਥੇ ਆ ਕੇ ਸ਼ੁਰੂ ਕੀਤੀ ਕੰਪਨੀ ਮੈਂ ਇੱਥੇ ਸ਼ੁਰੂ ਕੀਤੀ ਜੀ ਹਾਂਜੀ ਆਪਣੇ ਫਿਰ ਨਵੇਂ ਨਵੇਂ ਸਿੰਗਰ ਲਾਂਚ ਕੀਤੇ ਅਤੇ ਆਪਣੇ ਗੀਤ ਦਿੱਤੇ ਅਤੇ ਆਪਣੀ ਕੰਪਨੀ 'ਚ ਉਹਨਾਂ ਨੂੰ ਰਿਕਾਰਡ ਕੀਤਾ ਅਤੇ ਨਾਲ ਮੈਂ ਆਪਣਾ ਇੰਟਰਵਿਊ ਸ਼ੋਅ ਵੀ ਕਰਦਾ ਕਿ ਜੀ ਦ ਗ੍ਰੇਟ ਪੰਜਾਬੀ ਸ਼ੋਅ ਅੱਛਾ ਅੱਛਾ ਦੈਟਸ ਗੁੱਡ ਤੇ ਉਹਨਾਂ ਦੀ ਇੰਟਰਵਿਊਜ਼ ਕਰਦੇ ਆ ਜੀ ਤੇ ਤੁਸੀਂ ਬੜਾ ਹੌਲੀ ਹੌਲੀ ਬੋਲਦੇ ਉਹਨਾਂ ਦੀ ਇੰਟਰਵਿਊ ਕਿਵੇਂ ਕਰਦੇ ਹੋਣੇ ਨਹੀਂ ਉੱਚੀ ਬੋਲਦੇ ਨਹੀਂ ਮੈਂ ਤਾਂ ਨਹੀਂ ਕਰਦਾ ਆਪਣਾ ਜੋ ਕੋਈ ਟੀਮ ਹੈ ਜਿਹਦਾ ਆਪਣੇ ਪਿੱਛੇ ਕੰਮ ਕਰਦੀ ਹੈ ਅੱਛਾ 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 ਤੁਸੀਂ ਨਹੀਂ ਕਰਦੇ ਇੰਟਰਵਿਊ ਨਹੀਂ ਨਹੀਂ ਮੇਰੀ ਟੀਮ ਹੈ ਪਿੱਛੇ ਕੰਮ ਕਰਦੀ ਬਕਾਇਦਾ ਉਹ ਕਰਦੇ ਆ ਅੱਛਾ ਉਹ ਕਰਦੇ ਇੰਟਰਵਿਊ ਤੇ ਤੁਸੀਂ ਸਿਰਫ ਦਿਖਾਉਂਦੇ ਹੋ ਜੇ ਆਪਾਂ ਕੋਈ ਦੱਸ ਦਿੰਦੇ ਆ ਜਾਂ ਕਿਸੇ ਸਿੰਗਰ ਨਾਲ ਗੱਲਬਾਤ ਕੁਛ ਵੀ ਇੱਕ ਨਹੀਂ ਉਹ ਸਾਰਾ ਆਪਾਂ ਜੋ ਵੀ ਇੱਥੋਂ ਕਰਦੇ ਹਾਂ ਅਰੇਂਜਮੈਂਟ ਕਰਦੇ ਹਾਂ ਉਹ ਫੇਰ ਕਰਦੇ ਉਹਨਾਂ ਨਾਲ ਕਰਦੇ ਆ ਸੰਪਰਕ ਕਰਦੇ ਆ ਸਾਰਿਆਂ ਦੀਆਂ ਟੀਮਸ ਇੰਡੀਆ ਹੀ ਬੈਠੀਆਂ ਹੈ ਇੰਡੀਆ ਵਾਲੇ ਬੜੇ ਕਮਾਲ ਹੈ ਬਈ ਜੀ ਦੈਟਸ ਗੁੱਡ ਅੱਛਾ ਤੇ ਤੁਸੀਂ ਕਿੰਨੇ ਕੁ ਗਾਣੇ ਗਾ ਚੁੱਕੇ ਹੋ ਮਿਲਦੇ ਜੀ ਮੇਰੇ ਹੁਣ ਤੱਕ 2 ਗਾਣੇ ਆ ਗਏ ਜੀ ਤੇ ਅੱਗੇ ਇਨ ਫਿਊਚਰ ਵੀ ਪਲਾਨ ਕੀਤੇ ਆ ਪ੍ਰੋਜੈਕਟ ਅੱਛਾ ਤੇ ਕੁਝ ਭਾਜੀ ਨਾਲ ਵੀ ਆ ਰਹੇ ਆ ਅੱਛਾ ਇਹਨਾਂ ਨਾਲ ਆ ਰਹੇ ਇਹਨਾਂ ਨਾਲ ਵੀ ਆ ਰਹੇ ਆ ਮੇਰੇ ਵੱਖਰੇ ਵੀ ਆ ਰਹੇ ਆ ਅੱਛਾ ਹਾਂਜੀ ਸੋ ਹੁਣ ਟੀਮ ਦੀ ਤਰ੍ਹਾਂ ਹੀ ਆ ਤੁਹਾਨੂੰ ਗਾਣ ਦਾ ਸ਼ੌਕ ਕਿੱਥੋਂ ਪੈ ਗਿਆ ਮੈਂ ਇਹ ਛੋਟੇ ਹੁੰਦੇ ਤੋਂ ਹੀ ਗਾਉਂਦਾ ਹੁੰਦਾ ਸੀ ਸਕੂਲ ਸਕਾਲ 'ਚ ਅੱਛਾ ਤੇ ਉਦੋਂ ਮਗਰੋਂ ਯੂਨੀਵਰਸਿਟੀ ਲੰਘ ਗਏ ਯੂਨੀਵਰਸਿਟੀ ਕਿਹੜੀ 'ਚ ਗਏ ਪੰਜਾਬ ਯੂਨੀਵਰਸਿਟੀ ਪਟਿਆਲਾ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਹਾਂਜੀ ਅੱਛਾ ਅੱਛਾ ਤੇ ਉਦਾਂ ਵੀ ਜਦੋਂ ਸਿੰਗਰ ਮੈਂ ਹਰਭਜਨ ਮਾਨ ਜੀ ਨੂੰ ਦੇਖ ਕੇ ਬਹੁਤ ਜ਼ਿਆਦਾ
चलो माड़ा मोटा इदा ही शुगल मेला कर लिया फिर उदो मगर हौली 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 इधर रुझान ज्यादा बढ़ गया फिर सीखे हाँ जी फिर हो गए कुछ 7-8 साल लगातार सीखने की कोशिश कर रहे हैं मेरे काफ़ी उस्ताद रहे पहला अमिंदर पाल सिंह नगीना जी सी जिन्होंने मिस पूजा सिखाया जी अच्छा मिस पूजा भी तो राजपुरे दी हाँ जी वो भी राजपुरे दी अच्छा ते उन्हां दी फिर डेथ हो गई सी फिर मैं उत्थे राजपुरे लगा रहा 2-3 साल फिर मैं यूनिवर्सिटी नंग गया फिर उत्थे सिखिया डॉक्टर निर्मल सिंह निम्मा जी फोक दे बहुत वड्डे निर्मल सिंह निम्मा हाँ जी ते मैं उन्हां दे कोल मतलब रहा जी सिखदा रहा असीं भी पंजाब यूनिवर्सिटी चंडीगढ़ सी पंजाबी यूनिवर्सिटी साढ़े टूरनामेंट्स होंदे सी गिद्दे दे सोलो सिंगिंग दे ते बहुत असीं पंजाबी यूनिवर्सिटी जाना उत्थे फिर असीं डिप्लोमा मैं कीता फोक म्यूजिक ते सूफी म्यूजिक दा अच्छा सूफी म्यूजिक सूफी म्यूजिक नाइस हां जी पर मेरा रुझान फोक वाले सी अच्छा मेरी आवाज थोड़ी फोक दी सी अच्छा अच्छा बस फिर उत्थे लगे रहे फिर इधर नूं आ गए ते तुसीं भी गाने हो नहीं जी मैं गाना तो कटिंग है पर मैं लिखने का ज्यादा नहीं कटे मतलब गाने हो नहीं गाना मैं मैनू एक गीत जी बड़ा वधिया लगदा जिदा कहते मैं अक्सर उही गाउंदा हां भावे पुत्रा ना हुंदी ए शरीके विच टौर इस गल ते भी जरा करो बई गौर भावे पुत्रा ना हुंदी ए शरीके विच टौर इस गल ते भी जरा करो बई गौर बाबले दा बेड़ा सदा बसदा रहे बाबले दा बेड़ा सदा बसदा रहे सुखा ने मनाउनिया भावे पुत्रा ना दुनिया तेरा चलदा धियां बिना लोको अकलां नहीं आउनियां भावें पुत्रा ना दुनिया ते ना चलदा धियां बिना लोको अकलां नहीं आउनियां क्या बात है क्या बात है बिल्कुल जी बिल्कुल तियां बिना तो घर च खुशहाली नहीं आती पुत्तां नाल भी आती है ये ना हो बी जिन्हां दे कल्ले पोते है ना समझ जगदीप है क्यों कहती है पर मैं कहनी हूँ भी तियां हूँ असं भी तियां ही हाँ मतलब कि मेरे फादर मेरे पेरेंट्स कहते हैं तेरे नाल बड़ी रौनक है सो तियां बड़ा कुछ कर दियां तियां तो बड़ा वधिया ते काम कर दियां सो इट्स नाइस के तुसी तियां बारे अंज लिखदे हो ते अमरिंदर जी होर तुसी अपना गीत केड़ा लिखिया गाया पे हां जी हां जी मेरा रिलीज होया सी YouTube ते गाना पहला केड़ा गलबात गाना सी नाम गलबात फिर सानल भी करो गलबात गलबात गस हो गुट चिकड़ाए ना कोई उंगला च छलानी हिदता नहीं किसे नूं दिल जट अजे कल्ला नहीं हो गुट चिकड़ाए ना कोई उंगला च छला नी दत्ता नी किसे नू दिल जट अजे कला नी दिले बथेरी बारी लाया जोरिया हर बारी मित्रा ने आप टालिया हो किते ना किते ता गल बात होगी तेरे वांगू बड़िया ने वहम पालिया हो किते ना किते ता गल बात होगी तेरे वांगू बड़िया ने वहम पालिया क्या बात है क्या बात है बहुत अच्छे अच्छा ते पेरेंट्स की कहंदे जो तुसी गाना शुरू करता कुछ नहीं कहंदे भी पढ़ाई करी जा नाल नाल अच्छा इधरों भी काटी सी हो जाए इन्ना नहीं करदे पसंद पसंद नहीं करदे है ओदा पता नहीं रोकया भी नहीं उन्होंने ते पर वो कहंदे सी भी पढ़ाई ते फोकस रख भी है ना ए लाइन अपनी क्योंकि अपने ए भी हुंदा ना जेड़े जिदा घर च होवे सिंगिंग फिर अगो चलदी है ਤਾਂ ਇੱਥੇ ਕੋ ਹੈ ਨਹੀਂ ਦੂਰ ਦੂਰ ਤੱਕ ਖੇਤੀ ਸੀ ਜਾਂ ਕਿਸੇ ਨੇ ਜੋਬਾਂ ਕੀਤੀਆਂ ਨਹੀਂ ਉਂਝ ਸ਼ੌਕ ਸੀਗਾ ਉਹਨਾਂ ਨੂੰ ਗਾਣੇ ਸੁਣਨ ਦਾ ਨਹੀਂ ਕਿਸੇ ਨੂੰ ਵੀ ਗਾਣੇ ਕੋ ਨਾ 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 ਮੈਂ ਕੋਈ ਭੈਣ ਭਰਾ ਹੋਰ ਨਹੀਂ ਨਹੀਂ ਮੈਂ ਹੀ ਵੱਖਰਾ ਨਿਕਲਿਆ ਬਸ ਕਿੰਨੇ ਭੈਣ ਭਰਾ ਤੁਸੀਂ ਮੈਂ ਅਸੀਂ ਦੋ ਹੀ ਮੈਂ ਮੇਰੀ ਸਿਸਟਰ ਇੱਕ ਅੱਛਾ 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 ਉਹ ਵੀ ਗਾਉਂਦੀ ਹੈ ਨਹੀਂ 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 ਮੈਂ ਹੀ ਇਕੱਲਾ ਸਾਰੇ ਟੱਬਰ ਚੋਂ ਮੈਂ ਹੀ ਇਕੱਲਾ ਅੱਛਾ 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 ਹਾਂ ਮਤਲਬ ਚਲੋ ਉਹਨਾਂ ਦੀ ਜੇ ਸਪੋਰਟ ਹੈਗੀ ਹੈ ਤਾਂ ਹਾਂ ਜੀ ਬਟ ਐਨੀ ਪੇਰੈਂਟਸ ਵਿਲ ਸੇ ਕਿ ਵੀ ਪੜ੍ਹਾਈ ਕਰੋ ਕਿਉਂਕਿ ਗਾਣ ਦਾ ਤਾਂ ਨਾ ਇਹ ਜਿਵੇਂ ਆਪਾਂ ਕਹਿੰਦੇ ਨੇ ਕੋਈ ਸਾਈਡ ਐਕਟੀਵਿਟੀ ਹੈ ਉਹ ਚੀਜ਼ ਹੋ ਜਾਂਦੀ ਹੈ ਯੂ ਨੋ ਤੇ ਹੌਬੀ ਹੌਬੀ ਹੋ ਜਾਂਦੀ ਹੈ ਬਿਲਕੁਲ ਤੇ ਜੇ ਕੋਈ ਵੱਡੇ ਹੋ ਕੇ ਉਸ ਲਾਈਨ ਵੱਲ ਚੱਲ ਪੈਣ
ਤਾਂ ਇਟਸ ਡਿਫਰੈਂਟ ਥਿੰਗ ਲੇਕਿਨ ਕੋਈ ਪੇਰੈਂਟਸ ਨਹੀਂ ਕਹੂਗਾ ਵੀ ਸ਼ੁਰੂ ਤੋਂ ਤੁਹਾਡਾ ਗਾ ਕੇ ਗੁਜ਼ਾਰਾ ਹੋ ਜਾਵੇ ਕਿਉਂਕਿ ਫੁੱਲ ਟਾਈਮ ਕਿਸੇ ਨਾਲ ਗੁਜ਼ਾਰਾ ਹੀ ਨਹੀਂ ਗਾ ਕੇ ਐਵਰੀਬਡੀ ਵਰਕਸ ਯੂ ਨੋ ਕੋਈ ਥੋੜ੍ਹੇ ਸਿੰਗਰਸ ਛੱਡ ਕੇ ਨਹੀਂ ਤਾਂ ਸਾਰੇ ਕੰਮ ਹੀ ਕਰਦੇ ਅਤੇ ਸਾਈਡ 'ਤੇ ਉਹਨਾਂ ਦਾ ਇਹ ਚੱਲਦਾ ਅਤੇ ਤੁਸੀਂ ਕਦੇ ਸੋਚਿਆ ਕਿ ਮੈਂ ਫੁੱਲ ਟਾਈਮ ਇਹੀ ਕਰਾਂਗਾ ਹਾਂਜੀ ਮੈਂ ਫੁੱਲ ਟਾਈਮ ਕਰੂੰਗਾ ਮਤਲਬ ਟਰਾਈ ਕਰ ਰਿਹਾ ਵੀ ਜਿੱਦਾਂ ਐਂਟਰੀ ਹੋ ਜਾਵੇ ਕਿਸੇ ਬੰਨੇ ਹੈ ਨਾ ਅਤੇ ਨਾਲ ਨਾਲ ਦੂਜਾ ਕੰਮ ਵੀ ਕਰ ਰਿਹਾ ਫਿਰ ਜਦੋਂ ਉੱਧਰ ਪ੍ਰੋਪਰ ਵੜ ਗਏ ਫਿਰ ਫੁੱਲ ਟਾਈਮ ਉਹੀ ਕਰਨਾ ਮਤਲਬ ਕਰਨਾ ਉਹੀ ਹੈ ਚਾਹੇ ਕਿੰਨੇ ਵੀ ਚਿਰ ਲੱਗ ਜਾਵੇ ਉਹ ਨਹੀਂ ਇਹ ਕਿਹੜੀ ਸਾਈਡ ਦੀ ਲੈਂਗੁਏਜ ਹੈ ਕਿਸੇ ਬੰਨੇ ਜਿਹੜੀ ਚੰਡੀਗੜ੍ਹ ਦੀ ਪੰਜਾਬੀ ਹੈ ਨਾ ਇਸ ਬੁਕਸ ਪੰਜਾਬੀ ਅਸੀਂ ਇੰਨਾ ਬੰਨੇ ਕਹਿੰਦੇ ਨਾ ਸ਼ਾਇਦ ਇਹ ਪਿੰਡਾਂ ਦੀ ਹਾਂ ਇਸ ਲੈਂਗ ਵਰਡਸ ਆ ਹਾਂਜੀ ਹਾਂਜੀ ਅੱਛਾ ਅੱਛਾ ਹਰ ਆਪਣੇ ਏਰੀਆ ਦੀ ਵੱਖਰੀ ਵੱਖਰੀ ਵੀ ਕੋ ਤੇ ਜਾ ਕੇ ਬੋਲੀ ਬਦਲ ਜਾਂਦੀ ਹੈ ਇੱਥੇ ਵੀ ਤਾਂ ਹੈ ਇੱਥੇ ਵੀ ਐਕਸੈਂਟ ਬਦਲ ਜਾਂਦਾ ਹੈ ਤੁਸੀਂ 10-20 ਮੀਲ ਤੇ ਜਾਓ ਤਾਂ ਐਕਸੈਂਟ ਸੇਮ ਹੀ ਹੈ ਤੇ ਇਸ ਤਰ੍ਹਾਂ ਹੀ ਆਪਣੇ ਇੰਡੀਆ ਦੇ ਵਿੱਚ ਪਤਾ ਕੀ ਹੈ ਹੁਣ ਮੈਂ ਦੇਖਿਆ ਕਿ ਫੋਰਨ ਕੰਟਰੀਜ਼ ਤੇ ਇੰਡੀਆ ਦੇ ਵਿੱਚ ਨਾ ਕਾਫੀ ਚੀਜ਼ਾਂ ਦਾ ਨਾ ਸੇਮ ਹੈ ਕਈ ਸਮ ਕੇ ਚੀਜ਼ਾਂ ਨਾ ਇੱਥੇ ਨਹੀਂ ਮਿਲਦੀਆਂ ਜਿਹੜੀ ਇੰਡੀਆ ਮਿਲ ਜਾਂਦੀ ਇੰਡੀਆ ਤਾਂ ਨਾ ਇੱਕ ਹੋਰ ਲਫ਼ਜ਼ ਨਹੀਂ ਜੁਗਾੜ ਹਰੇਕ ਚੀਜ਼ ਦਾ ਜੁਗਾੜ ਹੈਗਾ ਇੰਡੀਆ ਜਿਹੜਾ ਕਈ ਵਾਰੀ ਤੁਹਾਨੂੰ ਇੱਥੇ ਨਹੀਂ ਮਿਲਦਾ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ ਕਿ ਦੇਖੋ ਇੱਥੋਂ ਤੁਸੀਂ ਨਾ ਸ਼ੂਜ਼ ਲਓ ਤਾਂ ਉਹਦੀ ਜੇ ਰਿਪੇਅਰ ਕਰਾਓ ਨਾ ਉਹ ਜ਼ਿਆਦਾ ਮਹਿੰਗੀ ਹੈ ਅੱਛਾ ਮੈਂ ਕੀ ਕਰਦੀ ਸੀ ਜਿਹੜੀ ਮੈਂ ਬਹੁਤ ਵੱਡੀ ਹੀਲ ਲੈ ਲੈਂਦੀ ਜੇ ਕਟਾਣੀਆਂ ਇੰਡੀਆ ਲੈ ਜਾਓ ਇੰਡੀਆ ਦਾ ਜੋ ਮਰਜ਼ੀ ਕਰਾ ਲਓ ਇਹੋ ਜਿਹੇ ਕੰਮ ਮਤਲਬ ਕਿ ਹੱਥੀਂ ਕੰਮ ਨਾ ਜਿਹੜਾ ਉਹ ਇੰਡੀਆ 'ਚ ਬਹੁਤ ਹੁੰਦਾ ਅੱਛਾ ਤੇ ਤੁਸੀਂ ਫਿਰ ਇਹ ਗੀਤ ਲਿਖਦੇ ਹੋ ਜਦੋਂ ਪ੍ਰੋਡਿਊਸ ਇੱਥੇ ਆ ਕੇ ਸ਼ੁਰੂ ਕਰਨੇ ਕਿੱਥੇ ਹਾਂਜੀ ਮਿੱਥੇ ਕੀਤੇ ਹੋ ਗਏ ਮੈਨੂੰ 2 ਸਾਲ ਹੋ ਗਏ ਮੈਂ ਆਪਣੀ ਫਿਰ ਕੰਪਨੀ ਬਣਾਈ ਅਤੇ ਫਿਰ ਉਹ 'ਚ ਗੀਤ ਕਰਦੇ ਹਾਂ ਨਵੇਂ ਨਵੇਂ ਸਿੰਗਰਾਂ ਨੂੰ ਮੌਕਾ ਦਿੰਦੇ ਆਪਾਂ ਕਹਿੰਦੇ ਕਈ ਵਧੀਆ ਹੁੰਦੇ ਕਰਨ ਵਾਲੇ ਪਿੱਛੋਂ ਜਿੱਦਾਂ ਕੋਈ ਹੈਲਪ ਆਪਣੇ ਉਹਨਾਂ ਦਾ ਪੈਸੇ ਦਾ ਰੱਖ ਲਓ ਕੁਛ ਰੱਖ ਲਓ ਨਹੀਂ ਕਰ ਸਕਦੇ ਫਿਰ ਆਪਾਂ ਕਰਦੇ ਹਾਂ ਫਿਰ ਤੁਸੀਂ ਪੈਸੇ ਲਾਉਂਦੇ ਹੋ ਸਿੰਗਰਸ ਦੇ ਜੀ ਮਤਲਬ ਕਿ ਉਹਨਾਂ ਦਾ ਗਾਣਾ ਰਿਲੀਜ਼ ਕਰਨ ਵਾਸਤੇ ਕਿ ਕਿਸ ਤਰ੍ਹਾਂ ਦੇਖੋ ਜੀ ਥੋੜ੍ਹਾ ਜਿਹਾ ਗੀਤ ਮੰਨ ਲਓ ਜਦੋਂ ਆਪਾਂ ਆਪਣੀ ਕੰਪਨੀ ਆ ਉਹ 'ਚ ਆਪਾਂ ਉਹਨੂੰ ਕਰਨਾ ਆ ਅਤੇ ਉਹਦਾ ਮਿਊਜ਼ਿਕ ਤਿਆਰ ਕਰਨਾ ਫਿਰ ਉਹਦੀ ਵੀਡੀਓ ਕਰਨੀ ਆ ਫਿਰ ਜੋ ਵੀ ਹੈਗਾ ਕਾਫੀ ਲੰਬਾ ਪ੍ਰੋਸੀਜਰ ਆ ਅਤੇ ਸਾਰਾ ਕੁਛ ਕਰਕੇ ਜਿਹੜਾ ਵੀ ਵਧੀਆ ਲੱਗਦਾ ਵੀ ਇਸ ਕੁਛ ਹੈਗਾ ਅਤੇ ਆਪ ਨੂੰ ਹਾਂਜੀ ਫਿਰ ਉਹਨੂੰ ਆਪਣਾ ਆਪ ਗੀਤ ਦੇਈਦਾ ਉਹਨੂੰ ਕਹੀਦਾ ਵੀ ਦੇਖ ਵੀ ਤੇਰੇ ਜ਼ੋਰ ਕੋਈ ਨਹੀਂ ਆ ਪਹਿਲਾਂ ਤੂੰ ਗੀਤ ਦੇਖ ਲੱਗ ਨਹੀਂ ਅਤੇ ਅਗਰ ਤੈਨੂੰ ਚੰਗਾ ਲੱਗਦਾ ਤਾਂ ਫਿਰ ਆਪਾਂ ਉਹਨੂੰ ਕਰਦੇ ਹਾਂ ਕਿ ਨਹੀਂ ਮੈਂ ਇਹ ਚੀਜ਼ ਸੁਣੀ ਹੈ ਕਿ ਉਹ ਕਹਿੰਦੇ ਕਿ ਬੌਂਡ ਕਰ ਲਿਆ ਵਟ ਡਸ ਦੈਟ ਮੀਨ ਆਈ ਡੋਨਟ ਅੰਡਰਸਟੈਂਡ ਹਾਂਜੀ ਮੈਂ ਤੁਹਾਨੂੰ ਦੱਸਦਾ ਜੀ ਹੈ ਨਾ ਜਿਹੜੇ ਬੌਂਡ ਕਰਦੇ ਹੈ ਨਾ ਬਹੁਤ ਕਲਾਕਾਰਾਂ ਦੀ ਲੋਕਾਂ ਨੇ ਜ਼ਿੰਦਗੀ ਖਰਾਬ ਕਰਤੀ ਜੀ ਬੌਂਡ ਇੱਦਾਂ ਕਿਸੇ ਨੂੰ 2 ਸਾਲ ਲਈ 4 ਸਾਲ ਲਈ ਤੁਸੀਂ ਬੌਂਡ ਕਰ ਲੈਣਾ ਕਿ ਨਹੀਂ ਜੇ ਤੁਸੀਂ ਉਹਨੂੰ ਬੌਂਡ ਕਰਦੇ ਆ ਉਹ ਉਸ ਕਲਾਕਾਰ ਦਾ ਗੀਤ ਵੀ ਕਰਾਓ ਹੈ ਨਾ ਉਹਨੂੰ ਇੱਕ ਗੀਤ ਕਰਾ ਕੇ 5 ਸਾਲ ਉਦਾਂ ਨਾਲ ਅੱਖੋ ਬਿਠਾਲ ਕੇ ਕਿ ਨਹੀਂ ਨਾ ਤਾਂ ਉਹ ਕਿਸੇ ਹੋਰ ਪਾਸੇ ਜਾ ਸਕਦਾ ਓਕੇ ਦੈਟਸ ਵਾਈ ਦੈਟਸ ਦਾ ਰੀਜ਼ਨ ਆਮ ਆਸਕਿੰਗ ਯੂ ਤਾਂ ਕਿ ਜਿਹੜੇ ਸਾਡੇ ਯੰਗਸਟਰਸ ਬਾਹਰ ਸੁਣ ਰਹੇ ਆ ਉਹਨਾਂ ਨੂੰ ਕਲੀਅਰ ਹੋ ਜਾਏ ਚੀਜ਼ ਜੀ ਇਸ ਕਰਕੇ ਜਿਹੜੀ ਬੌਂਡ ਹੈ ਨਾ ਤੁਸੀਂ ਕਿਸੇ ਨੂੰ ਮੰਨ ਲਓ ਉਹਨੂੰ ਨਾ ਉਹਦਾ ਕੁਛ ਕਰਨਾ ਨਾ ਉਹਨੂੰ ਕੁਛ ਕਰਨ ਦੇਣਾ ਇਹ ਚੀਜ਼ ਆਪਣੇ ਜੋਗਾ ਹੀ ਰੱਖਣਾ ਆਲਰਾਈਟ ਉਹ ਪਰ ਆਪਾਂ ਅੱਜ ਤੱਕ ਨਹੀਂ ਇਹ ਕੰਮ ਆਪਾਂ ਨਹੀਂ ਕਰਦੇ ਅੱਛਾ ਤੁਸੀਂ ਕੀ ਕਹਿੰਦੇ ਜਿੱਥੇ ਮਰਜ਼ੀ ਗਾਓ ਜਿੱਥੇ ਮਰਜ਼ੀ ਗਾਓ ਕਿ ਨਹੀਂ ਹੈ ਨਾ ਆਪਾਂ ਮੇਰੇ ਨਾਲ ਕਰਨਾ ਆ ਪੈਸੇ ਮੈਂ ਲਾਉਣੇ ਆ ਇੱਕ ਗੀਤ ਕਰਾ 2 ਗੀਤ ਕਰਾ ਪਰ ਆਪਾਂ ਕਦੇ ਕਹਿੰਦੇ ਬੌਂਡ ਨਹੀਂ ਕਰਦੇ ਦੈਟਸ ਗੁੱਡ ਜੀ ਗੁੱਡ ਆਪਾਂ ਹੈਲਪ ਕਰਦੇ ਹਾਂ ਜੀ ਬਿਲਕੁਲ ਹੁਣ ਪਤਾ ਕੀ ਹੈ ਜੇ ਆਪਾਂ ਜ਼ਿੰਦਗੀ 'ਚ ਨਾ ਦਿਲ ਸਾਫ਼ ਨਾਲ ਨਹੀਂ ਨਾ ਚੱਲਾਂਗੇ ਤਾਂ ਉਹ ਬੰਦਾ ਕਾਮਯਾਬ ਨਾ ਲੌਂਗ ਟਰਮ ਲਈ ਨਹੀਂ ਹੋਏਗਾ ਫੋਰ ਏ ਵਾਈਲ ਇਸ ਓਕੇ ਬਟ ਉਹ ਕਾਮਯਾਬ ਨਾ ਲੌਂਗ ਟਰਮ ਲਈ ਨਹੀਂ ਹੁੰਦੇ ਸੋ ਅਗਰ ਤੁਸੀਂ ਕਿਸੇ ਦੀ ਵੀ ਹੈਲਪ ਕਰਨਾ ਚਾਹੁੰਦੇ ਹੋ ਦਿਲੋਂ ਕਰੋ ਕਿਤੇ ਆਪਾਂ ਕੰਮ ਕਰਦੇ ਹਾਂ ਦਿਲੋਂ ਕਰੀਏ ਜੇ ਦਿਲੋਂ ਕੰਮ ਨਹੀਂ ਨਾ ਕਰਾਂਗੇ ਬਿਲਕੁਲ ਸਕਸੈਸਫੁਲ ਨਹੀਂ ਹੋਵਾਂਗੇ ਆਪਾਂ ਸਾਡੀ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ ਕਿ ਹੁਣ ਸਾਨੂੰ ਮੈਂ ਸੱਚੀ ਦੱਸਾਂ 25-25 ਸਾਲ ਹੋ ਗਏ ਮੀਡੀਆ ਦੇ ਵਿੱਚ ਅਤੇ ਜੇ ਅਸੀਂ ਦਿਲੋਂ ਕੰਮ ਨਾ ਕਰੀਏ ਨਾ ਕੋਈ 2 ਦਿਨ ਨਹੀਂ ਰੱਖੂ ਸਾਨੂੰ ਤੀਸਰੇ ਦਿਨ ਅਗਲੇ ਨੇ ਕਹਿਣਾ ਸਤਿ ਸ਼੍ਰੀ ਅਕਾਲ ਜੀ ਯੂ ਨੋ ਸੋ ਮੈਂ ਹਰੇਕ ਨੂੰ ਇਹ ਐਡਵਾਈਸ ਦਿੰਦੀ ਹੁੰਦੀ ਹਾਂ ਕਿ ਅਸੀਂ ਵੀ ਉੱਥੇ ਪ੍ਰੈਜੈਂਟਰਸ ਨੂੰ ਟ੍ਰੇਨ ਵੀ ਕਰਦੇ ਹਾਂ ਯੂ ਨੋ ਅਸੀਂ ਹਰੇਕ ਨੂੰ ਇਹ ਕਹਿੰਦੇ ਹਾਂ ਦਿਲੋਂ ਕਰੋ ਕੰਮ ਔਰ ਜੋ ਤੁਹਾਡੀ ਓਰਿਜਨੈਲਿਟੀ ਹੈ ਉਹ ਕਰੋ ਕਿਸੇ ਦੀ ਕਾਪੀ ਨਾ ਕਰੋ ਹਾਂਜੀ ਅਮਰਿੰਦਰ ਜੀ ਹੋਰ ਕੋਈ ਗਾਣਾ ਆ ਜੇ ਫਿਰ ਗਾਣਾ ਭਾਜੀ ਦਾ ਲਿਖਿਆ ਹੋ ਗਿਆ ਆਪਾਂ ਬ੍ਰੇਕ ਵੱਲ ਜਾਈਏ ਹਾਂਜੀ ਹਾਂਜੀ ਭਾਜੀ ਦਾ ਲਿਖਿਆ ਗਾਣਾ ਇਹਨਾਂ ਦਾ ਲਿਖਿਆ ਹਾਂਜੀ ਹਾਂਜੀ ਇਹਨਾਂ ਦਾ ਲਿਖਿਆ ਗਾਣਾ ਇੱਕ ਸੁਣਾਉਂਦੇ ਆ ਜੀ ਹੋ ਸਾਹਾਂ ਵਾਲੀ ਚੀਜ਼ ਤੇ ਨਾ ਮਾਣ ਕਰੀਏ ਝੂਠਿਆਂ ਦੀ ਕਦੇ ਨਾ ਗਵਾਹੀ ਭਰੀਏ ਸਾਹਾਂ ਵਾਲੀ ਚੀਜ਼ ਤੇ ਨਾ ਮਾਣ ਕਰੀਏ ਝੂਠਿਆਂ ਦੀ ਕਦੇ ਨਾ ਗਵਾਹੀ ਕਰੀਏ ਝੂਠ ਦੇ ਨਹੀਂ ਹੁੰਦੇ ਕਦੇ ਪੈਰ ਮਿੱਤਰੋ ਆਖਰ ਨੂੰ ਜਿੱਤ ਸਦਾ ਹੁੰਦੀ ਸੱਚ ਦੀ
हो सदा नहीं रेंदियां बंदे ते तंगियां ते सदा नहीं ओ फुला उत्ते काटो नचदी सदा नहीं ओ बंदे सदा नहीं ओ रेंदियां बंदे ते तंगियां ते सदा नहीं ओ फुला उत्ते काटो नचदी। क्या बात है, बहुत अच्छे बहुत अच्छे। यह गीत हले रिलीज करना जी? अच्छा, बहुत जल्द करांगे कि नहीं गीत? अच्छा, म्यूजिक वगैरह बन चुका है? नहीं, अपन इधर कर बहुत जल्द कर रहे हैं कि नहीं, गलबात चल रही है इस बारे ते बहुत जल्दी एक एक ट्रैक कुछ गीत होर ते लेके आवांगे थोड़ी। तो इन्हां नूं तुसीं कित्थे मिले? तुसीं अज मैनूं पता लिस्ट तों उन्हां नूं लेके आए हो, थोड़ी मुलाकात किवें होई है? ना ना, बस जी एक सबब है जी। मैं सबब दसो कड़ा चोरी है ना, एक जदों रब ही मिलदा कि नहीं? अच्छा, हां जी, किसे नूं मिले थानूं? मिलांदा मैनूं इत्थे ही मिले भाव ने कि नहीं? हो चुकी होना दिल मिलिया मिल लिया कि नहीं मिले? ਤੁਸੀਂ ਆਪਣੀ ਕੰਪਨੀ ਬਾਰੇ ਆਪਣੇ ਚੈਨਲ ਬਾਰੇ ਦੱਸ ਰਹੇ ਸੀਗੇ, ਇਟਸ ਨਾਈਸ। ਦੇਖੋ ਕੋਈ ਵੀ ਇਨਸਾਨ ਹੈ, ਮੈਂ ਤਾਂ ਕਹਿਣਾ ਮਿਹਨਤ ਕਰਦਾ ਤਾਂ ਉਹਦੇ 'ਚ ਕੋਈ ਹਰਜ਼ ਨਹੀਂ ਹੈ ਮਿਹਨਤ ਕਰਨ 'ਚ, ਉਹਦੇ 'ਚ ਸਭ ਨੂੰ ਤੁਸੀਂ ਅੱਗੇ ਲਗਾਓ, ਯੂ ਨੋ। ਅੱਜ ਮੈਂ ਬਿਫੋਰ ਆਪਾਂ ਬ੍ਰੇਕ 'ਤੇ ਜਾਏ, ਮੈਂ ਅੱਜ ਇੱਕ ਚੀਜ਼ ਸੁਣ ਰਹੀ ਸੀਗੀ ਕਿ ਕਿਸੇ ਨੇ ਕਿਸੇ ਨੂੰ ਕਿਹਾ ਕਿ ਤੁਹਾਨੂੰ ਕੌਣ ਇਨਸਾਨ ਦੁਨੀਆ 'ਚ ਅੱਛਾ ਲੱਗਦਾ, ਕਿ ਕੌਣ ਕਾਮਯਾਬ ਹੈ? ਉਹ ਕਹਿੰਦਾ ਜਿਹਦੇ ਕੋਲ ਕਾਰਾਂ ਹੋਣ, ਜਿਹਦੇ ਕੋਲ ਕਾਮ ਬਿਜ਼ਨਸ ਵੱਡੇ ਹੋਣ, ਜਾਂ ਜਿਹਦੇ ਕੋਲ ਪ੍ਰੋਪਰਟੀ ਜ਼ਿਆਦਾ ਹੋਵੇ, ਉਹ ਇਨਸਾਨ ਵੱਡਾ ਜੀ। ਉਹ ਕਹਿੰਦੇ ਨਹੀਂ, ਇਨਸਾਨ ਉਹ ਵੱਡਾ ਜਿਹੜਾ ਤੁਹਾਨੂੰ ਆਪਣੇ ਕੋਲ ਬੈਠ ਕੇ ਗੱਲਾਂ ਕਰੇ ਅਤੇ ਕਦੇ ਜਿਤਾਵੇ ਨਾ ਕਿ ਮੈਂ ਵੱਡਾ ਤੁਹਾਡੇ ਤੋਂ। ਗੁੱਡ, ਮੈਨੂੰ ਬੜੀ ਇਹ ਗੱਲ ਮੇਰੇ ਦਿਲ ਨੂੰ ਛੂਈ ਕਿ ਕਦੇ ਉਹ ਇਨਸਾਨ ਜਿਤਾਵੇ ਨਾ ਕਿ ਮੈਂ ਤੁਹਾਡੇ ਤੋਂ ਵੱਡਾ। ਕਹਿੰਦੇ ਨਾ ਕਿ ਗੁਣ ਚੰਗੀਆਂ ਆਈਆਂ ਤੱਤ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਂ ਹੀ ਹੁੰਦਾ। ਤਾਂ ਆਪਾਂ ਬ੍ਰੇਕ ਵੱਲ ਚੱਲੀਏ। ਲਓ ਦੋਸਤੋ, ਥੋੜ੍ਹੀ ਜਿਹੀ ਬ੍ਰੇਕ ਵੱਲ ਜਾ ਰਹੇ ਹਾਂ, ਬ੍ਰੇਕ ਤੋਂ ਬਾਅਦ ਸਭ ਦਾ ਸਵਾਗਤ ਕਰਾਂਗੇ। ਜੀ ਆਇਆਂ ਨੂੰ ਕਵਾਂਗੇ ਜੀ, ਸੱਜ ਕੇ ਕਵਾਂਗੇ ਜੀ, ਵਾਰੀ ਕਵਾਂਗੇ ਦੂਰ ਨਾ ਜਾਣਾ ਨੇੜੇ ਨੇੜੇ ਰਹਿਣਾ। ਅਸੀਂ ਇਹਨਾਂ ਹੀ ਕਲਾਕਾਰਾਂ ਨਾਲ ਤੁਹਾਡੇ ਨਾਲ ਗੱਲਬਾਤ ਤੁਹਾਡੇ ਸਾਹਮਣੇ ਕਰਾਂਗੇ, ਔਰ ਇਹਨਾਂ ਦਾ ਗੀਤ ਸੰਗੀਤ ਤੁਹਾਡਾ ਪੂਰਾ ਦਿਲ ਬਹਿਲਾਏਗਾ। ਜਸਟ ਟਿਕੇ ਰਹੋ ਕਾਸ਼ੀ ਟੀਵੀ 'ਤੇ ਚੈਨਲ 772 'ਤੇ, ਅਸੀਂ ਤੁਹਾਡਾ ਫਿਰ ਸਵਾਗਤ ਕਰਾਂਗੇ, ਇੰਤਜ਼ਾਰ ਕਰਾਂਗੇ। ਸਟੇ ਟਿਊਨ, ਵਿਲ ਬੀ ਬੈਕ ਰੀਅਲੀ ਰੀਅਲੀ ਸੂਨ। ਚੱਲ ਵੇ ਨਾਈ ਪਿੱਛੇ ਪਿੱਛੇ ਆਉਂਦਾ ਮੇਰੀ, ਚੱਲ ਵੇ ਨਾਈ ਚੀਰੇ ਵਾਲਿਆ ਢੂੰਡ ਕੇ ਲਿਆਈ ਵੇ ਮੇਰਾ ਲੌਂਗ ਵਾਚਾ, ਨਿਗਾ ਮਾਰਦਾ ਨਿਗਾ ਮਾਰਦਾ ਆਈ ਵੇ ਮੇਰਾ ਲੌਂਗ ਵਾਚਾ। ਜੀ ਹਾਂ ਦੋਸਤੋ, ਤੁਹਾਨੂੰ ਸਾਡੇ ਗੀਤਾਂ ਤੋਂ ਹੀ ਪਤਾ ਲੱਗ ਗਿਆ ਹੋਣਾ ਕਿ ਅੱਜ ਸਾਡੇ ਕੋਲ ਕਲਾਕਾਰ ਜੋ ਆਏ ਨੇ ਪੰਜਾਬ ਦੇ ਕਲਾਕਾਰ ਆਏ ਨੇ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਕਬੂਲ ਕਰੋ, ਸਵੀਕਾਰ ਕਰੋ ਜਗਦੀਪ ਵੱਲੋਂ ਗੁੱਡ ਈਵਨਿੰਗ, ਨਮਸਤੇ, ਸਲਾਮ ਵਾਲੇਕਮ ਅਤੇ ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਗੁਰਦੇਵ। ਹੋਰ ਸੁਣਿਓ ਕੀ ਹਾਲ ਚਾਲ, ਜਿੱਥੇ ਵੀ ਬੈਠ ਕੇ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ, ਜੋ ਕੁਛ ਖਾ ਪੀ ਰਹੇ ਹੋ, ਕੋਈ ਚਾਹ ਪਾਣੀ ਪੀ ਰਹੇ ਹੋ, ਕੋਈ ਕੌਫੀ ਪੀ ਰਹੇ ਹੋ, ਸਭ ਦਾ ਹੀ ਅਸੀਂ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ ਕਹਾਂਗੇ ਜੀ, ਸੱਦ ਕੇ ਕਹਾਂਗੇ ਦੋਸਤੋ। ਔਰ ਅੱਜ ਅਗਰ ਤੁਸੀਂ ਹੁਣੇ ਟੈਲੀਵਿਜ਼ਨ ਔਨ ਕੀਤਾ, ਮੈਂ ਤੁਹਾਨੂੰ ਦੱਸਾਂਗੀ ਅੱਜ ਮੇਰੇ ਕੋਲ ਆਏ ਹੋਏ ਨੇ ਇੱਕ ਰਾਈਟਰ, ਇੱਕ ਪ੍ਰੋਡਿਊਸਰ ਅਤੇ ਇੱਕ ਹੋਰ ਸਿੰਗਰ ਦੇ ਨਾਲ, ਹੀ ਇਜ਼ ਰਾਈਟਰ ਐਸ ਵੈਲ। ਸੋ ਮੈਂ ਸਵਾਗਤ ਕਰਾਂਗੀ ਸਾਡੇ ਕਿੰਦਾ ਢੇਸੀ ਜੀ ਦਾ, ਜਿਹੜੇ ਕਿ ਆਲ ਦਾ ਵੇ ਫਰੋਮ ਲੰਡਨ ਤੋਂ ਆਏ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਬਹੁਤ ਵਧੀਆ। ਹੁਣ ਤਾਂ ਹਾਫ ਟਾਈਮ ਹੋ ਗਿਆ, ਹੁਣ ਤਾਂ ਵਧੀਆ ਹੋਣਾ ਚਾਹੀਦਾ। ਹੁਣ ਡਰ ਤਾਂ ਨਹੀਂ ਰਹੇ ਮੇਰੇ ਕੋਲੋਂ? ਨਹੀਂ, ਮੇਰੇ ਕੋਲੋਂ ਡਰਦੇ ਹੋ ਕਿ ਦੁਨੀਆ ਤੋਂ ਡਰਦੇ ਹੋ? ਤੁਹਾਡੇ ਕਿਉਂ ਡਰਨਾ? ਮੇਰੇ ਕੋਲੋਂ ਕਿਉਂ ਡਰਨਾ? ਹਾਂ, ਸੱਚੀ ਗੱਲ ਹੈ, ਕਿਉਂ ਡਰਨਾ? ਮੈਂ ਕਿਹਾ ਤੁਹਾਨੂੰ ਕੁਛ ਕਿਹਾ? ਅਤੇ ਨਾਲ ਨੇ ਉਹਨਾਂ ਦੇ ਅਮਰਿੰਦਰ ਢਿੱਲੋਂ ਜੀ, ਜਿਹੜੇ ਕਿ ਸਿੰਗਰ ਨੇ, ਨਾਲ ਹੀ ਰਾਈਟਰ ਨੇ, ਤਾਂ ਉਹਨਾਂ ਦਾ ਵੀ ਅਸੀਂ ਸਵਾਗਤ ਕਰਾਂਗੇ। ਵੈਲਕਮ ਬੈਕ। ਹਾਂਜੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਟੈਲੀ 'ਤੇ ਬੈਠ ਕੇ? ਬਹੁਤ ਵਧੀਆ ਮੈਮ ਹੋਇਆ ਰੱਖ ਲਈ। ਅੱਛਾ ਜੀ, ਤੁਹਾਡੇ ਨਾਲ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿ ਅੱਖ ਚੋ ਪੀਤੀ ਨਾ, ਬਹੁਤ ਵਧੀਆ ਗਾਣਾ। ਅੱਖ ਚੋ ਪੀਤੀ, ਅੱਖ ਚੋ ਪੀਤੀ ਨਾ ਨਸ਼ਾ ਕਰਦੇ ਆ ਲੋਕ ਤੇ ਕਈ ਵੇਖੇ, ਅਸੀਂ ਕੀਤਾ ਵੀ ਏ ਪਰ ਅੱਖ ਵਾਲਾ
मेरा यार बोतल ओदी रू दारू सानू एक दा आसरा लख वाला पता नहीं लगदा किंज फड़िए कोई खिड़िया फुलियारो पता नहीं लगदा किंज पाइए नैना दम लियारो हो जिन्ना चिर कोई कड़ी सोहानी यार ना बीती ना की दुनिया ते आया की दुनिया ते आया जिसने अख चो पीती ना की दुनिया ते आया। क्या बात है, क्या बात है। कमल हीर दा तुहानू ओह गाना आंदा है कैंठे वाला? नहीं वो अच्छा याद नहीं है। आई लव दैट सॉन्ग कैंठे वाला गीत ना बहुत हिट गीत गया ਉਹਨਾਂ ਦੇ ਜਦੋਂ ਆਏ ਨਾ ਮੈਂ ਪ੍ਰੋਗਰਾਮ ਹੋਸਟ ਕੀਤੇ ਤੇ ਉਹ ਗੀਤ ਮੈਂ ਦੇਖਿਆ ਜਿਹੜੀ ਜਗ੍ਹਾ ਤੇ ਗਾਇਆ ਨਾ ਲੋਕੀ ਯੂ نو ਹਸ਼ਸ਼ ਕਰ ਉੱਠਦੇ ਸੀਗੇ ਵਿਆਹ ਚ ਵਿਆਹ ਚ ਅੱਜ ਵੀ ਬਹੁਤ ਡੀਜੇ ਦੇ ਵੱਜਦਾ ਹੋਗਾ ਯੂ نو ਇਟਸ ਕੁਆਇਟ ਗੁੱਡ ਸੌਂਗ ਤੇ ਤਿੰਨੇ ਥੋੜੀ ਕਦੇ ਮੁਲਾਕਾਤ ਹੋਈ ਹੈ ਨਹੀਂ ਨਹੀਂ ਮੈਂ ਨਹੀਂ ਅੱਛਾ ਮਿਲੇ ਨਹੀਂ ਕਦੇ ਉਹਨਾਂ ਨੂੰ ਵਾਰਿਸ ਬ੍ਰਦਰਸ ਨਹੀਂ ਪਰ ਮਿਲਾਂਗੇ ਜ਼ਰੂਰ ਅੱਗੇ ਹਾਂ ਬਿਲਕੁਲ ਦੇਖੋ ਦਿਲ 'ਚ ਇੱਛਾ ਹੋਣੀ ਚਾਹੀਦੀ ਹੈ ਜਿੰਨਾ ਚਿਰ ਦਿਲ 'ਚ ਇੱਛਾ ਨਾ ਹੋਵੇ ਕੁਛ ਕਰਨ ਦੀ ਤਾਂ ਇਨਸਾਨ ਅੱਗੇ ਨਹੀਂ ਵੱਧਦਾ ਐਮ ਆਈ ਰਾਈਟ ਹੈ ਨਾ ਦਿਲ 'ਚ ਇੱਛਾ ਜ਼ਰੂਰ ਰੱਖੋ ਕਹਿੰਦੇ ਨਾ ਕਿ ਕੋਸ਼ਿਸ਼ੇ ਹੀ ਕਾਮਯਾਬ ਹੁੰਦੀ ਹੈ ਜੇ ਕੋਸ਼ਿਸ਼ੇ ਨਹੀਂ ਕਰੂ ਕਹਿੰਦੇ ਗੋਡ ਹੈਲਪਸ ਦੋਜ਼ ਹੂ ਹੈਲਪਸ ਦੈਮਸੈਲਵਸ ਤੇ ਜੇ ਰੱਬ ਨੇ ਐ ਥੋੜਾ ਕਿ ਕਿਸੇ ਲਿਆ ਕੇ ਤੁਹਾਨੂੰ ਫੜਾ ਦੇਣੀ ਹੈ ਚੀਜ਼ ਰੱਬ ਕਹਿੰਦਾ ਕੋਸ਼ਿਸ਼ ਕਰੋ ਮੈਂ ਤੁਹਾਡੇ ਨਾਲ ਯੂ نو ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਤੁਸੀਂ ਜੀ ਫਿਰ ਜਦੋਂ ਕੋਈ ਸਿੰਗਰ ਨੂੰ ਸਿਲੈਕਟ ਕਰਦੇ ਹੋ ਜੀ ਕੀ ਦੇਖਦੇ ਹੋ ਉਹਦੇ 'ਚ? ਦੇਖੋ ਜੀ ਪਹਿਲੀ ਤਾਂ ਗੱਲ ਹੈ ਕਿ ਆਵਾਜ਼ ਦੇਖਦੇ ਹਾਂ ਆਪਾਂ ਕਹਿੰਦੇ ਕਈ ਸਿੰਗਰ ਕਲਾਸੀਕਲ ਗਾਉਂਦੇ ਆ ਅੱਛਾ ਤੇ ਕਈ ਫੋਕ ਹੁੰਦੇ ਆ ਜਿੱਦਾਂ ਸਿੱਧਾ ਗਾਉਣ ਵਾਲੇ ਕਹਿੰਦੇ ਅਤੇ ਜਿੱਦਾਂ ਦਾ ਕਿਸੇ ਨੂੰ ਸੂਟ ਕਰਦਾ ਹੈ ਗੀਤ ਉਸ ਢੰਗ ਨਾਲ ਫਿਰ ਆਪਾਂ ਗੀਤ ਕਰ ਲੈਂਦੇ ਹਾਂ ਕਹਿੰਦੇ ਇੱਕ ਮੈਂ ਤੋਂ ਗੀਤ ਸੀਗਾ ਮੈਂ ਤੁਹਾਨੂੰ ਸੁਣਾਉਣਾ ਆ ਹਾਂਜੀ ਬਿਲਕੁਲ ਅਤੇ ਉਹਦੇ ਮੈਂ ਤਾਂ ਡਰਦੀ ਨਹੀਂ ਤੁਹਾਨੂੰ ਪੁੱਛਿਆ ਨਹੀਂ ਹੋਰ ਕੋਈ ਗੀਤ ਇੱਕ ਤੋਂ ਸਤਾਈ ਗੀ ਸੀ ਉਹਦਾ ਮੈਂ ਕਿਹਾ ਇੱਕ ਮਸਾਂ ਗਾਇਆ ਵੀ ਦੁਬਾਰਾ ਪੁੱਛਾਂਗੇ ਨਾ ਮੈਂ ਤੁਹਾਨੂੰ ਉਹਦਾ ਬੋਲਦਾ ਕਹਿੰਦੇ ਹਾਂਜੀ ਹਾਂਜੀ ਮੈਂ ਤੁਹਾਨੂੰ ਬੋਲ ਕੇ ਦੱਸੂਗਾ ਕਹਿੰਦੇ ਅੱਛਾ ਗਾ ਕੇ ਨਹੀਂ ਨਹੀਂ ਗਾ ਕੇ ਤਾਂ ਨਹੀਂ ਤੁਸੀਂ ਗਾ ਕੇ ਬੜੇ ਠੀਕ ਹੋ ਚਲੋ ਗਾਉਂਦੇ ਕਹਿੰਦੇ ਹਾਂ ਨਹੀਂ ਡਰੋ ਨਾ ਮੇਰੇ ਕੋਲ ਨਹੀਂ ਨਹੀਂ ਡਰਦਾ ਨਹੀਂ ਜੀ ਮੈਂ ਹਾਂਜੀ ਹੋ ਤੇਰੇ ਵਾਂਗੂ ਆਉਂਦਾ ਨਹੀਂ ਕਿਸੇ ਨੂੰ ਨੱਚਣਾ ਤੇਰੇ ਵਾਂਗੂ ਆਉਂਦਾ ਨਹੀਂ ਕਿਸੇ ਨੂੰ ਨੱਚਣਾ ਹਾਏ ਹੋਰ ਭਾਵੇਂ ਨੱਚਦੀਆਂ ਲੱਖ ਪਤਲੋ ਨੀ ਸੀਸੀਟੀਵੀ ਕੈਮਰੇ ਦੇ ਵਾਂਗੂ ਘੁੰਮਦੀ ਘੁੰਮਦੀ ਗਿੱਧੇ 'ਚ ਤੇਰੀ ਅੱਖ ਪਤਲੋ ਨੀ ਸੀਸੀਟੀਵੀ ਕੈਮਰੇ ਦੇ ਵਾਂਗੂ ਘੁੰਮਦੀ ਘੁੰਮਦੀ ਗਿੱਧੇ 'ਚ ਤੇਰੀ ਅੱਖ ਪਤਲੋ ਵਾਹ ਮੈਂ ਤਾਂ ਕਹਿੰਦੀ ਬੋਲਣ ਨਾਲ ਤੁਸੀਂ ਗਾਉਂਦੇ ਸੋਹਣਾ ਬੋਲਦੇ ਤਾਂ ਤੁਸੀਂ ਮਸਾ ਮਸਾ ਹੀ ਹੋ ਤੇ ਗਾਣ ਵੇਲੇ ਤੁਹਾਡੀ ਆਵਾਜ਼ ਥੋੜੀ ਨਿਕਲਦੀ ਹੈ ਬਸ ਮੈਂ ਤੁਹਾਨੂੰ ਦੱਸਾਂ ਮੈਂ ਥੋੜੇ ਘੱਟ ਬੋਲਣਾ ਜੀ ਕਹਿੰਦੇ ਗਾਉਂਦੇ ਜ਼ਿਆਦਾ ਫਿਰ ਗਾਈ ਚੱਲੋ ਜੇ ਤੁਸੀਂ ਬੋਲਦੇ ਘੱਟ ਹੋ ਤੇ ਗਾਉਂਦੇ ਜ਼ਿਆਦਾ ਹੋ ਫਿਰ ਗਾਈ ਚੱਲੋ ਨਾ ਹੈ ਨਾ ਤੇ ਅੱਛਾ ਤੁਸੀਂ ਦੇਖਦੇ ਹੋ ਕਿਸੇ 'ਚ ਜਦੋਂ ਸਿੰਗਰ ਨੂੰ ਤੁਸੀਂ ਰੱਖਣਾ ਆਪਣੀ ਕੰਪਨੀ 'ਚ ਉਹਦੀ ਆਵਾਜ਼ ਦੇਖਦੇ ਹੋ ਹੋਰ ਕੀ ਦੇਖਦੇ ਹੋ ਬਸ ਇੱਕ ਹੋਰ ਤਾਂ ਇਹੀ ਚੀਜ਼ ਮੇਨ ਚੀਜ਼ ਨਹੀਂ ਜਿਹੜਾ ਉਹਨੇ ਆਪਣੇ ਗਾਹਕ ਆਉਣਾ ਕਿ ਲੈਨ ਵਿੱਚ ਆਉਣਾ ਕਿੱਦਾਂ ਦੀ ਉਹਦੀ ਵੋਕਲ ਆ ਕਿੱਦਾਂ ਬਿਲਕੁਲ ਉਹਦੀ ਪ੍ਰੈਜੈਂਟੇਸ਼ਨ ਕੀ ਹੈ ਸਟੇਜ ਤੇ ਕਿਸ ਤਰ੍ਹਾਂ ਕਿੱਦਾਂ ਉਹ ਪਰਫਾਰਮ ਕਰਦਾ ਜੇ ਬਾਕੀ ਜਿੱਦਾਂ ਰੰਗ ਢੰਗ ਕੀ ਹੈ ਕਿ ਨਹੀਂ ਜਿੱਦਾਂ ਮੰਨ ਲਓ ਜੇ ਰੰਗ ਕਾਲਾ ਹੋਵੇ ਨਹੀਂ ਰੱਖਣਾ ਨਹੀਂ ਜਿੱਦਾਂ ਮੰਨ ਲਓ ਕੇਸ ਮੱਖਣ ਦੇ ਤੁਸੀਂ ਅੱਛਾ ਹਨਾ ਜਿੱਦਾਂ ਉਹਨਾਂ ਦਾ ਜੋ ਸਰੀਰ ਦੀ ਹੈ ਬੰਤਰ ਆ ਉਹ ਇਹ ਵੀ ਬਹੁਤ ਚੀਜ਼ਾਂ ਮੈਂ ਲੋਕ ਬਹੁਤ ਮੈਨੇ ਕਰਦੇ ਹਾਂ ਜਿਹੜੀ ਸਟੇਜ ਤੇ ਜਾ ਕੇ ਨਾ ਤੁਹਾਡੀ ਪ੍ਰੈਜੈਂਸ ਹੈ ਨਾ ਜੀ ਉਹ ਇਟ ਕਮਸ ਅ ਲੋਟ ਕਿਸੇ ਹੱਦ ਤੱਕ ਮਤਲਬ ਇਹ ਚੀਜ਼ਾਂ ਬਹੁਤ ਮੈਨੇ ਰੱਖਦੀ ਮੈਂ ਕਿਉਂਕਿ ਤਾਂ ਹੀ ਨਾ ਕਈ ਫੀਮੇਲ ਸਿੰਗਰ ਇਹੀ ਸ਼ਿਕਾਇਤ ਕਰਦੇ ਆ ਕਿ ਸਾਡੀ ਆਵਾਜ਼ ਤਾਂ ਲੈ ਲਈ ਸਾਨੂੰ ਵੀਡੀਓ 'ਚ ਨਹੀਂ ਲਿੱਤਾ ਉਹਨਾਂ ਬਾਰੇ ਤੁਸੀਂ ਤੁਹਾਡਾ ਕੀ ਖਿਆਲ ਹੈ ਜਿਹੜੀਆਂ ਵਿਚਾਰੀਆਂ ਫੀਮੇਲ ਸਿੰਗਰਸ ਨੂੰ ਲੈਂਦੇ ਨੇ ਵੀਡੀਓ 'ਚ ਵਾਟ ਡੂ ਯੂ ਥਿੰਕ ਐਜ਼ ਅ ਕੰਪਨੀ ਪਰਸਨ ਦੇਖੋ ਮੈਮ ਗੱਲ ਇਦਾਂ ਹੈ ਕਿ ਨਹੀਂ ਉਹਨਾਂ ਨੂੰ ਲੈਣਾ ਚਾਹੀਦਾ ਕਿ ਨਹੀਂ ਹਾਂ ਮੈਨੂੰ ਇਹ ਗੱਲ ਬੜੀ ਹੀ ਹੋਰ ਤਰ੍ਹਾਂ ਲੱਗਦੀ ਹੈ ਕਿ ਵੀ ਜਿਹੜੀਆਂ ਤੁਹਾਡੀਆਂ ਫੀਮੇਲ ਸਿੰਗਰਸ ਹੈ ਤੁਸੀਂ ਉਹਨਾਂ ਨੂੰ ਵੀਡੀਓ 'ਚ ਨਹੀਂ ਲੈਂਦੇ ਔਰ ਮੈਨੂੰ ਕਿੰਨੇ ਜਣੇ ਮੇਰੇ ਕੋਲ ਇੰਟਰਵਿਊ ਤੇ ਆਉਂਦੇ ਹੋ ਸ਼ਿਕਾਇਤ ਵੀ ਕਰਦੇ ਹੈ ਕਿ ਜਿਹਦੀ ਸਾਨੂੰ ਵੀਡੀਓ 'ਚ ਨਹੀਂ ਲਿੱਤਾ ਜਾਂਦਾ ਹੁਣ ਦੇਖੋ ਜਿੱਦਾਂ ਸਿੰਗਰ ਹੈ ਤੁਸੀਂ ਸੁਣਿਆ ਅਨੀਤਾ ਸਮਾਣਾ ਹਨਾ ਰਾਜ ਬਰਾੜ ਉਹਨਾਂ ਦਾ ਤੇ ਬੜੇ ਗੀਤ ਹਿੱਟ ਆਏ ਪਰ ਆਹੀ ਗੱਲ ਤੁਸੀਂ ਜਿਹੜੀ ਕਹਿ ਕੇ ਹਟੇ ਆ ਕਿ ਨਹੀਂ ਮੰਨ ਲਓ ਉਹਨਾਂ ਦੀ ਮੰਨ ਲਓ ਦਿੱਖ ਜਿਹੜਾ ਉਹਨਾਂ ਦਾ ਲੁੱਕ ਦੂਜੇ ਨੰਬਰ ਸੁਦੇਸ਼ ਕੁਮਾਰੀ ਸੁਦੇਸ਼ ਕੁਮਾਰੀ ਦੇਖੋ ਉਹਦੀ ਵੀ ਸ਼ਿਕਾਇਤ ਇਹੀ ਹੈ ਹਾਂਜੀ ਉਹਨਾਂ ਦਾ ਦੇਖੋ ਉਹਦਾ ਜਿਹੜਾ ਗਾਲਿਆ ਕਾਂਠ ਹੈ ਉਹਦਾ ਕਿਦਾਂ ਦਾ ਹੈ ਫੈਂਟੈਸਟਿਕ ਤੇ ਉਹਨਾਂ ਦੀ ਆਵਾਜ਼ ਪਹਿਲਾਂ ਅਰਗੀ ਹੁਣ ਵੀ ਆਵਾਜ਼ ਉਹੀ ਹੈ ਪਰ ਉਹਨਾਂ ਦੇ ਵੀ ਇਹੀ ਪ੍ਰੋਬਲਮ ਹੈ ਇਹੀ ਪ੍ਰੋਬਲਮ ਹੈ ਉਹ ਆਪ ਵੀ ਕਹਿ ਕੇ ਗਏ ਇੱਕ ਇੰਟਰਵਿਊ 'ਚ ਜੇ ਤਾਂ
ਮੈਂ ਦੱਸਿਆ ਮੇਰੇ ਕੋਲ ਫੀਮੇਲ ਸਿੰਗਰਸ ਕਿੰਨੀਆਂ ਆਉਂਦੀਆਂ ਜਿਹੜੇ ਕਹਿੰਦੇ ਸਾਨੂੰ ਵੀਡੀਓ 'ਚ ਨਹੀਂ ਲੈਂਦੇ ਪਰ ਇਹ ਰੋਂਗ ਹੈ ਜੀ ਚਾਹੀਦਾ ਚਾਹੇ ਕਹੀ ਜੀ ਸ਼ਕਲ ਹੈ ਅਗਲੇ ਦੀ ਆਵਾਜ਼ ਨੂੰ ਤਾਂ ਪ੍ਰਮੋਟ ਤੁਸੀਂ ਕਰੋ ਮਤਲਬ ਅੱਗੇ ਲਿਆਓ ਉਹ ਕਹਿੰਦੇ ਕਈਆਂ ਨੂੰ ਤਾਂ ਪਤਾ ਹੀ ਨਹੀਂ ਵੀ ਅਸੀਂ ਗਾਇਆ ਕਿਉਂਕਿ ਉਹਨਾਂ ਨੂੰ ਮਾਡਲ ਦੇ ਨਾਲ ਕਰਤੀ ਵੀਡੀਓ ਯੂ ਨੋ ਮੈਨੂੰ ਜਿਸ ਤੱਕ ਲੱਗਦਾ ਕਿ ਲੋਕ ਵੀ ਓਰਿਜਨੈਲਿਟੀ ਦੇਖਣਾ ਚਾਹਣਗੇ ਕਿ ਕਿਹਦਾ ਗਾਇਆ ਹੋਇਆ ਹੈ ਕਰਨਾ ਚਾਹੀਦਾ ਵੀਡੀਓ 'ਚ ਬਹੁਤ ਕਈਆਂ ਕਈ ਵਾਰੀ ਪਤਾ ਨਹੀਂ ਲੱਗਦਾ ਗਾਣਾ ਕਿਹਦਾ ਨਹੀਂ ਉਹ ਦਿਖਾ ਦਿੰਦੇ ਮੂਹਰੇ ਉਹਨਾਂ ਨੂੰ ਹੋਰ ਹੀ ਜਿੱਦਾਂ ਦਾ ਹੁਣ ਤਾਂ ਰੁਝਾਨ ਹੀ ਹੋ ਰਿਹਾ ਹੈ ਜਿੱਦਾਂ ਜਿੱਦਾਂ ਸੁਦੇਸ਼ ਕੁਮਾਰੀ ਜੀ ਨੇ ਕਿਹਾ ਹੀ ਕਹਿੰਦੇ ਮੇਰੀ ਕੈਸਟ ਦੇ ਪਿੱਛੇ ਕਵਰ ਤੇ ਛੋਟੀ ਜਿਹੀ ਫੋਟੋ ਲਾ ਦਿੰਦੇ ਹੁੰਦੇ ਸੀ ਕਿੰਨੇ ਮਤਲਬ ਵਧੀਆ ਸਿੰਗਰ ਹੈ ਬਹੁਤ ਸੁਰੀਲੇ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਬਿਲਕੁਲ ਕਿੰਨੇ ਡਿਊਟ ਕੀਤੇ ਉਹਨਾਂ ਲੋਕਲ ਸਿੰਗਰਸ ਨੇ ਵੱਡੇ ਵੱਡੇ ਸਿੰਗਰ ਨਾਲ ਅੱਜ ਵੀ ਉਹਨਾਂ ਦੀ ਆਵਾਜ਼ ਸੁਣੋ ਇੰਨੀ ਸੁਰੀਲੀ ਤੇ ਇੰਨਾ ਵਧੀਆ ਗਾਉਂਦੇ ਕੋਈ ਮੁਕਾਬਲੇ ਤਾਂ ਹੈ ਨਹੀਂ ਮੈਂ ਕਹਿੰਦੀ ਪਿੱਛੇ ਜੇ ਕੋਵਿਡ ਤੋਂ ਪਹਿਲਾਂ ਇੱਥੇ ਆਏ ਸੀ ਕਾਂਸਰਟ ਕਰਨ ਕੋਵੈਂਟਰੀ 'ਚ ਕਿੰਨੇ ਬੰਦੇ ਖੜ ਕੇ ਸੁਣ ਕੇ ਗਏ ਹਾਂਜੀ ਟਿਕਟਾਂ ਨਹੀਂ ਸੀ ਮਿਲ ਰਹੀਆਂ ਜਿੱਥੇ ਜਿੱਥੇ ਮਤਲਬ ਗਾਉਣ ਲੱਗ ਜਾਂਦੇ ਦੁਨੀਆ ਖੜ ਜਾਂਦੀ ਹੈ ਜੀ ਇੰਨਾ ਸੁਰੀਲਾ ਇੰਨਾ ਵਧੀਆ ਗਾਉਂਦੇ ਆ ਤੇ ਮੈਂ ਇਹ ਕਹਾਂਗੀ ਕਿ ਜਿਹੜੇ ਕੋਈ ਕੰਪਨੀ ਵਾਲਾ ਆਉਂਦਾ ਨਾ ਮੈਂ ਕਹਿੰਦੀ ਹੁੰਦੀ ਹਾਂ ਕਿ ਪਲੀਜ਼ ਫੀਮੇਲਸ ਨੂੰ ਲਾਓ ਆਪਣੀਆਂ ਵੀਡੀਓਸ ਉਹ ਫਿਰ ਪਛਾਣ ਨਹੀਂ ਨਾ ਬੰਦੀ ਬੰਦੇ ਦੀ ਪਛਾਣ ਨਹੀਂ ਬੰਦੀ ਚਿਹਰਾ ਜਦੋਂ ਟੀਵੀ ਤੇ ਨਹੀਂ ਆਇਆ ਜਾਂ ਕਿਸੇ ਵੀਡੀਓ 'ਚ ਨਹੀਂ ਆਇਆ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਬੰਦਾ ਕੌਣ ਹੈ ਤੁਸੀਂ ਜਿਹੜੇ ਗੀਤ ਗਾਓਗੇ ਅਮਰਿੰਦਰ ਜੀ ਤੁਹਾਨੂੰ ਤੁਸੀਂ ਕਹੋਗੇ ਕਿ ਮੈਂ ਆਪ ਕਰੂੰ ਵੀਡੀਓ ਹਾਂਜੀ ਹਾਂਜੀ ਹੈ ਨਾ ਵੈਸੇ ਤਾਂ ਮੈਂ ਹਜੇ ਤੱਕ ਸਿੰਗਲ ਹੀ ਗਾਏ ਪਰ ਜਦੋਂ ਅੱਗੇ ਡਿਊਟ ਕਰਾਂਗਾ ਤਾਂ ਹਾਂ ਲਵਾਂਗੇ ਕੀ ਚੱਕਰ ਕਿੱਡੀ ਕੀ ਪ੍ਰੋਬਲਮ ਹੈ ਚਲੋ ਤੁਸੀਂ ਇੱਕ ਸਟੋਰੀ ਲਾਈਨ ਵੱਖਰੀ ਕਰ ਦਿਓ ਪਰ ਸਿੰਕ 'ਚ ਤਾਂ ਲੈ ਸਕਦੇ ਹਾਂ ਦੈਟਸ ਰਾਈਟ ਸਿੰਕ 'ਚ ਲੈ ਸਕਦੇ ਹਾਂ ਆਫ ਕੋਰਸ ਹਾਂਜੀ ਬਿਲਕੁਲ ਸਾਰੇ ਸੋਹਣੇ ਨਹੀਂ ਹੁੰਦੇ ਹਾਂਜੀ ਯੂ نو ਹੁਣ ਜੇ ਮੈਂ ਕੱਲ ਨੂੰ ਗਾਣ ਲੱਗ ਜਾ ਮੈਨੂੰ ਨਾ ਲੈਣ ਸਕਰੀਨ ਤੇ ਮੈਂ ਕਹੂੰਗੀ ਮੈਂ ਥੋੜਾ ਜਿਹਾ ਸਾਈਡ ਤੇ ਤਾਂ ਦਿਖਾਈ ਚੱਲੋ ਹਾਂਜੀ ਇੱਕ ਸਿੰਕ ਤਾਂ ਦਿਖਾਓ ਦੈਟਸ ਰਾਈਟ ਜਿੱਦਾਂ ਮੁੰਡਿਆਂ ਦੇ ਸਿੰਕ ਦਿਖਾ ਦਿੰਦੇ ਆ ਕਿਉਂਕਿ ਉਹਦਾ ਇੱਕ ਵੱਖਰਾ ਸਿੰਕ ਦਿਖਾ ਦਿਓ ਕਿੱਦਾਂ ਕਾ ਫਰਕ ਪੈਂਦਾ ਬਿਲਕੁਲ ਮਾਡਲਸ ਵੀ ਲਾਓ ਤੁਸੀਂ ਲੇਕਿਨ ਯੂ ਆਰ ਰਾਈਟ ਕਿ ਉਹ ਦਿਖਾਉਣਾ ਚਾਹੀਦਾ ਤੇ ਕੋਈ ਵੀ ਸਿੰਗਰ ਹੋਏਗਾ ਫੀਮੇਲ ਸਿੰਗਰ ਹੋਏਗੀ ਸਿੰਗਰ ਹੋਏਗਾ ਉਹਦੇ ਦਿਲ 'ਚ ਜ਼ਰੂਰ ਅਰਮਾਨ ਹੋਣਗੇ ਕਿ ਵੀ ਸਾਨੂੰ ਵੀ ਟੀਵੀ ਤੇ ਹਰੇਕ ਕੋਈ ਮਤਲਬ ਚਾਹੁੰਦਾ ਹੈ ਕਿ ਫੇਮਸ ਹੋਵਾਂ ਮੈਂ ਵੀ ਫੇਮਸ ਹੋਵਾਂ ਦੇਖੋ ਮੈਂ ਉਹਨਾਂ ਦੇ ਆਵਾਜ਼ ਕਰਕੇ ਤੇ ਉਹ ਹਿੱਟ ਹੋਣਾ ਕਿ ਨਹੀਂ ਸਿੰਗਰ ਦੈਟਸ ਰਾਈਟ ਗਾਣਾ ਜਿਹੜਾ ਹੋਣਾ ਜੀ ਹਨਾ ਉਹਨਾਂ ਨੂੰ ਤਾਂ ਦਿਖਾਲਦੇ ਨੇ ਪਰ ਮੈਂ ਕਿਹਾ ਨਾ ਅੱਜ ਤੁਸੀਂ ਟੀਵੀ ਅੱਗੇ ਬੈਠੇ ਹੋ ਤੇ ਇਹ ਗੱਲ ਜਿਹੜੇ ਫੀਮੇਲ ਸਿੰਗਰਸ ਅੱਗੇ ਆਉਣਾ ਚਾਹੁੰਦੀ ਹੈ ਤਾਂ ਉਹਨਾਂ ਦੇ ਨਾ ਬੜੀ ਹੌਸਲੇ ਬੁਲੰਦ ਹੋਣਗੇ ਕਿ ਵੀ ਦੇਖੋ ਇਹ ਇਹਨਾਂ ਨੇ ਇਹ ਕਿਹਾ ਕਿ ਔਰ ਮੈਂ ਹਰੇਕ ਕੰਪਨੀ ਨੂੰ ਇਹ ਰਿਕੁਐਸਟ ਕਰਾਂਗੀ ਕਿ ਦੇ ਸ਼ੁੱਡ ਹੈਵ ਫੀਮੇਲ ਸਿੰਗਰਸ ਔਨ ਸਕਰੀਨ ਯੂ ਨੋ ਬਾਈ ਹੁੱਕਰ ਕਰੁੱਕ ਚਾਹੇ ਸਾਈਡ ਸੀਨ ਕਿਸ ਤਰ੍ਹਾਂ ਵੀ ਲੈਣ ਉਹਨਾਂ ਨੂੰ ਲੈਣ ਆਪਣੀ ਵੀਡੀਓਜ਼ ਦੇ ਵਿੱਚ ਹਾਂਜੀ ਅਮਰਿੰਦਰ ਜੀ ਹੋਰ ਕਿਹੜੇ ਸਿੰਗਰ ਦਾ ਪਸੰਦ ਕਰਦੇ ਹੋ ਹੋਰ ਆਪਣਾ ਸੁਣਾ ਦਿੰਦੇ ਹਾਂ ਆਪਣਾ ਸੁਣਾਓ ਜੀ ਹੁਣ ਆਪਾਂ ਨੂੰ ਪਤਾ ਵੀ ਇੰਟਰਨੈਸ਼ਨਲ ਸਟੂਡੈਂਟ ਬਹੁਤ ਆਉਂਦੇ ਹਨਾ ਇੱਕ ਉਹਨਾਂ ਦੇ ਰਿਲੇਟਡ ਵੀ ਗਾਣਾ ਮੈਂ ਲਿਖਿਆ ਥੋੜੇ ਦਿਨ ਹੀ ਹੋਏ ਲਿਖਿਆ ਵੀ ਜੋ ਹਾਲਾਤ ਮੈਂ ਦੇਖੇ ਨਾ ਇੱਥੇ ਆ ਕੇ ਦੇਖੇ ਤੇ ਫਿਰ ਮੈਂ ਉਹਦੇ ਤੇ ਗਾਣਾ ਲਿਖਿਆ ਸੀ ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗੂਗਾ ਦੂਰੀਆਂ ਤੀਰੀਆਂ ਸ਼ਿਫਟਾਂ ਲਾ ਲਾ ਪੌਂਡ ਕਮਾਉਂਦੇ ਆ ਦੂਰੀਆਂ ਤੀਰੀਆਂ ਸ਼ਿਫਟਾਂ ਲਾ ਲਾ ਪੌਂਡ ਕਮਾਉਂਦੇ ਆ ਪਿੰਡ ਬੈਠੇ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨੇ ਇੱਥੇ ਆ ਕੇ ਲੱਗਦਾ ਸਮਝ ਕੇ ਔਖੀ ਜ਼ਿੰਦਗੀ ਹੈ ਉਹ ਜਦੋਂ ਕਿਸ਼ਤਾਂ ਫੀਸ ਦੀਆਂ ਵੀ ਭਰਨੀਆਂ ਹੁੰਦੀਆਂ ਨੇ ਕੀ ਬਾਤ ਹੈ ਇੱਥੇ ਆ ਕੇ ਲੱਗਦਾ ਸਮਝ ਕੇ ਔਖੀ ਜ਼ਿੰਦਗੀ ਹੈ ਉਹ ਜਦੋਂ ਕਿਸ਼ਤਾਂ ਫੀਸ ਦੀਆਂ ਵੀ ਭਰਨੀਆਂ ਹੁੰਦੀਆਂ ਨੇ ਰੈਂਟ ਆਇਆ ਜਾਂ ਖੜਾ ਯਾਰਾ ਕੋਈ ਕੰਮ ਤੇ ਦੱਸ ਸਹੀ ਇਸ ਮਸਲੇ ਨੂੰ ਹੱਲ ਕਰਨ ਦਾ ਹੱਲ ਤੇ ਦੱਸ ਸਹੀ ਹੁਣ ਮੁੜ ਨਹੀਂ ਸਕਦੇ ਪਿੱਛੇ ਮੁੜ ਨਹੀਂ ਸਕਦੇ ਪਿੱਛੇ ਇਹ ਗੱਲ ਪਤਾ ਆ ਪਰ ਪਿੰਡ ਜਾਣ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਇੱਥੇ ਆ ਕੇ ਲੱਗਦਾ ਸਮਝ ਕੇ ਔਖੀ ਜ਼ਿੰਦਗੀ ਹੈ ਜਦੋਂ ਕਿਸ਼ਤਾਂ ਫੀਸ ਦੀਆਂ ਵੀ ਭਰਨੀਆਂ ਹੁੰਦੀਆਂ ਨੇ ਕੰਮ ਹੈਗਾ ਕੋਈ ਯਾਰਾ ਇੱਕ ਦੂਜੇ ਨੂੰ ਪੁੱਛਦੇ ਆ ਲਵਾ ਦੇ ਕੋਈ ਦਿਹਾੜੀ ਟੈਨਸ਼ਨਾਂ ਵਿੱਚ ਸੁੱਕਦੇ ਆ ਮੁੱਕੀ ਜਾਂਦੇ ਪੈਸੇ ਮੁੱਕੀ ਜਾਂਦੇ ਪੈਸੇ ਨਾ ਇੰਡੀਆ ਥੋੜ ਸੀ ਦਾਣਿਆਂ ਦੀ ਸੋਚ ਕੇ ਗੱਲਾਂ ਅੱਖਾਂ ਭਰਨੀਆਂ ਪੈਂਦੀਆਂ ਨੇ ਇੱਥੇ ਆ ਕੇ ਲੱਗਦਾ ਸਮਝ ਕੇ ਔਖੀ ਜ਼ਿੰਦਗੀ ਹੈ ਉਹ ਜਦੋਂ ਕਿਸ਼ਤਾਂ ਬੈਂਕ ਦੀਆਂ ਵੀ ਭਰਨੀਆਂ ਪੈਂਦੀਆਂ ਨੇ ਜਦੋਂ ਕਿਸ਼ਤਾਂ ਫੀਸ ਦੀਆਂ ਵੀ ਭਰਨੀਆਂ ਕੀ ਸੱਚਾਈ ਹੈ ਬਹੁਤ ਸੱਚਾਈ ਇਹ ਤੁਸੀਂ ਮੈਂ ਲੱਗਦਾ ਆਲਾ ਦੁਆਲਾ ਦੇਖ ਕੇ ਲਿਖਿਆ ਆਪ ਦੇਖ ਕੇ ਅਬਜ਼ਰਵ ਕੀਤਾ ਹਾਲਾਤ ਅਬਜ਼ਰਵ ਕੀਤਾ ਤੁਸੀਂ ਤੇ ਤੁਹਾਨੂੰ ਲੱਗਦਾ ਵੀ ਐਸੇ ਗੀਤਾਂ ਨੂੰ ਸੁਣ ਕੇ ਵੀ ਇੰਡੀਆ 'ਚ ਬੱਚੇ ਹਟ ਜਾਣਗੇ ਬਾਹਰ ਜਾਣ ਨਹੀਂ ਹਟਦੇ ਨਹੀਂ ਨਹੀਂ ਜਦੋਂ ਇੰਡੀਆ ਜਾਓ ਨਾ ਚਾਰੇ ਪਾਸੇ ਕੋਠੀਆਂ ਵਾਲੇ ਮੇਰੇ ਬੱਚੇ ਨੂੰ ਉੱਥੇ ਕਿਸ ਤਰ੍ਹਾਂ ਜਾ ਸਕਦਾ ਲਿਖਦੀ ਹੈ ਇਹ ਨਹੀਂ ਪਤਾ ਵੀ ਇੱਥੇ ਰਿਐਲਿਟੀ ਕੀ ਹੈ
पर इंडिया च भी बेरोजगारी इन्नी है, महंगाई बहुत बढ़ गई है, सरदा भी करन भी की करन भी कुछ कर नहीं सकते। इट्स सो सैड। मैं तां कहना ना कि इंडिया दूरों ही देखते हैं कि भी जो बाहरों आते भी पैसे खर्चते हैं, इन्हों की लिशपुश है, तो असं भी जाइए उत्थे स्ट्रगल जी है ना। हाँ, स्ट्रगल तो बहुत करनी पैंती है इतने आके। सो इट्स गुड। ਤੁਸੀਂ ਕਿਸ ਤਰ੍ਹਾਂ ਦੇ ਗੀਤ ਹੋਰ ਗਾਣੇ ਪਸੰਦ ਕਰਦੇ ਹੋ? ਤਾਂ ਸੈਡ ਸੌਂਗ ਹੋ ਗਏ ਨਾ ਸੁਣ ਕੇ। ਫੋਕ ਫੋਕ ਗਾਣੇ ਮੈਂ ਬਹੁਤ ਗਾਉਂਦਾ ਰਹਿੰਦਾ ਹਾਂ ਨਾ। ਫੋਕ ਕਿਹੜਾ ਗਾਣਾ? ਫੋਕ ਮਿੱਟੀ ਦਾ ਬਾਵਾ। ਇਹ ਮਿੱਟੀ ਦੇ ਬਾਵੇ ਦੇ ਸਾਰੇ ਬੜੇ ਪਿੱਛੇ ਪਏ, ਜਿਹੜੇ ਪਿਛਲੀ ਵਾਰੀ ਮੇਰੇ ਕੋਲ ਆਏ ਸੀ ਉਹ ਵੀ ਮਿੱਟੀ ਦੇ ਬਾਵੇ ਪਿੱਛੇ ਪਏ, ਲਾਸਟ ਵੀਕ ਜਿਹੜੇ ਆਏ ਸੀ ਉਹ ਵੀ ਮਿੱਟੀ ਦਾ ਬਾਵਾ ਕਹੀ ਜਾਂਦੇ ਸੀ। ਇਹ ਰਣਜੀਤ ਬਾਵੇ ਨੂੰ ਦੇਖ ਕੇ ਤਾਂ ਨਹੀਂ ਮਿੱਟੀ ਦਾ ਬਾਵਾ ਯਾਦ ਆ ਗਿਆ? ਨਹੀਂ, ਮੈਂ ਫੋਕ ਦਾ ਡਿਪਲੋਮਾ ਕੀਤਾ ਸੀ ਤਾਂ ਸਾਨੂੰ ਸਿਖਾਇਆ। ਅੱਛਾ, ਡਿਪਲੋਮਾ ਕੀਤਾ ਤੁਸੀਂ? ਦੈਟਸ ਗੁੱਡ। ਤੇ ਉਹ ਫਿਰ ਉਹ ਸਾਨੂੰ ਇਹੋ ਜਿਹੀਆਂ ਚੀਜ਼ਾਂ ਸਿਖਾਈਆਂ। ਮਿਰਜ਼ਾ ਹੋ ਗਿਆ। ਮਿਰਜ਼ਾ ਸੁਣਾ। ਮਿਰਜ਼ਾ ਜਾਂ ਬੰਦਾ ਸਿੰਘ ਬਹਾਦਰ ਦੀ ਵਾਰ ਹੋ ਜਾਂਦੀ ਹੈ, ਇਦਾਂ ਦੀ ਕਰਕੇ ਨਾ ਸਾਰੇ ਧਾਰਮਿਕ ਨਹੀਂ ਨਾ ਪ੍ਰੋਗਰਾਮ। ਅੱਛਾ, ਕੋਈ ਮਿਰਜ਼ਾ, ਕੋਈ ਹੀਰ ਜਾਂ ਕੁਝ ਇਸ ਤਰ੍ਹਾਂ ਸੁਣਾਓ। ਕੋਈ ਹੀਰ ਗਾ ਸਕਦੇ? ਹੀਰ ਦੀ ਇੱਕ ਲਾਈਨ ਮਿਰਜ਼ਾ ਸੁਣਾ ਦਿੰਦੀ ਹਾਂ। ਹਾਂਜੀ, ਮਿਰਜ਼ਾ ਸੁਣਾਓ। ਹੋ ਜੱਟ ਚੜਦੇ ਮਿਰਜ਼ੇ ਖਾਣ ਨੂੰ, ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ ਵੇ, ਹਾ ਏ ਹਾ ਏ ਹਾ, ਵੇ ਤੂੰ ਕਦੇ ਨਾ ਆਇਓ ਕੰਮ, ਜੇ ਤੂੰ ਚੱਲਿਆ ਭੁੱਖਾ ਰਿਜਕ ਦਾ, ਮੇਰੀਆਂ ਬੂਰੀਆਂ ਲੈ ਆ ਬੰਨ, ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ ਕਰਵਾਉਣ ਨੂੰ, ਮੇਰੀ ਪੇਕੀ ਲੈ ਚੱਲ ਜਨ ਵੇ, ਹਾ ਏ ਹਾ ਏ ਹਾ। ਕਿਆ ਬਾਤ ਹੈ, ਕਿਆ ਬਾਤ ਹੈ। ਨਰਿੰਦਰ ਬੀਬਾ ਜੀ ਨੇ ਕਿੰਨਾ ਸੋਹਣਾ ਮਿਰਜ਼ਾ ਗਾਇਆ, ਬੜੀ ਚੱਕ ਕੇ ਆਵਾਜ਼ ਉਹਨਾਂ ਨੇ ਗਾਇਆ। ਫਿਰ ਇਹ ਮਿਰਜ਼ਾ ਸਾਹਿਬਾਂ ਜਾਂ ਹੀਰ ਰਾਂਝਾ ਗਿੱਧਿਆਂ ਦੇ ਵਿੱਚ ਔਰ ਭੰਗੜਿਆਂ ਦੇ ਵਿੱਚ ਕਿੰਨਾ ਇਸਤੇਮਾਲ ਹੁੰਦਾ? ਨਹੀਂ, ਮਿਰਜ਼ਾ ਗਾਉਣਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਇੱਥੇ ਹੁਣ ਇੱਦਾਂ ਗਾਤਾ, ਮਿਰਜ਼ਾ ਗਾਉਣ ਲੱਗੇ ਵੱਖੀ ਚੜ ਜਾਂਦੀ ਹੈ ਸਟੇਜ ਤੇ, ਜਦੋਂ ਸਟੇਜ ਤੇ ਜਦੋਂ ਗਾਉਣਾ ਹੁੰਦਾ, ਕਿਉਂਕਿ ਮਿਰਜ਼ੇ ਦੇ ਕੰਮ ਵੀ ਉਹੋ ਜਿਹੇ ਸੀ ਤੇ ਮਿਰਜ਼ਾ ਗਾਣਾ ਵੀ ਸੌਖਾ ਨਹੀਂ। ਮਿਰਜ਼ਾ ਆਪ ਵੀ ਤਕੜਾ ਚੰਗਾ ਸੀ ਤੇ ਉਹਦਾ ਮਿਰਜ਼ਾ ਗਾਉਣਾ ਵੀ ਸੌਖਾ ਨਹੀਂ, ਚੰਗੀ ਭਲਵਾਨੀ ਵਾਲਾ ਕੰਮ ਹੈ। ਅਸੀਂ ਗਿੱਧੇ 'ਚ ਮਿਰਜ਼ਾ ਸੇਵਾ ਕੀਤਾ। ਹਾਂਜੀ, ਔਰ ਮੈਂ ਮਿਰਜ਼ਾ ਬਣੀ। ਅੱਛਾ। ਮੈਂ ਇੱਥੇ ਖਾਲਸਾ ਕਾਲਜ 'ਚ ਉਹਨਾਂ ਨੂੰ ਕਹਿਣਾ, ਜਿਸ ਤੁਹਾਨੂੰ ਪਤਾ ਛੇ ਮੁੰਡੇ ਛੇ ਕੁੜੀਆਂ ਦਾ ਸਾਡਾ ਗਰੁੱਪ ਸੀਗਾ, ਜਦੋਂ ਕਿਸੇ ਮੁੰਡੇ ਨੇ ਨਾੜਾ ਆਉਣਾ ਮੈਂ ਉਹਦੇ ਕਹਿਣਾ, ਮੈਡਮ ਮੈਨੂੰ ਮੁੰਡਾ ਬਣਾ ਦਿਓ, ਯੂ ਨੋ ਕਿ ਮੈਂ ਮਿਰਜ਼ਾ ਬਣੂੰਗੀ। ਯੂ ਨੋ ਉਸ 'ਚ ਅਸੀਂ ਮਿਰਜ਼ਾ ਜਿਹੜਾ ਗਾਉਂਦੇ ਸੀਗੇ ਅਤੇ ਆਈ ਟ੍ਰਾਈਡ, ਅਤੇ ਮੈਡਮ ਕਹਿੰਦੇ ਵੀ ਆਹ ਤਾਂ ਬਹੁਤ ਸੋਹਣਾ ਅਤੇ ਅਸੀਂ ਇਹ ਰੱਖਾਂਗੇ। ਉਹ ਮਿਰਜ਼ਾ 'ਚ ਕੀ ਲਾਈਨਾਂ ਸੀ? ਵੇ ਜੱਟਾ ਹੇਠਾਂ ਜੰਡ ਦੇ ਸੌ ਗਏ, ਵੇ ਤੂੰ ਲਾਲ ਦੁਸ਼ਾਲਾ ਤਾਨ, ਵੇ ਅੱਜ ਵਹੀ ਚਲਾਵੇ ਕਾਨੀਆਂ, ਵੇ ਤੈਨੂੰ ਮੌਤ ਨਾ ਦੇਂਦੀ ਜਾਨ, ਹੋ ਮਿਰਜ਼ਿਆ। ਸਾਡੇ ਪੇਰੈਂਟਸ ਕਹਿੰਦੇ ਪੜ੍ਹੋ ਪਹਿਲਾਂ, ਸਾਡੇ ਪੇਰੈਂਟਸ ਨੇ ਵੀ ਆਹੀ ਕੰਡੀਸ਼ਨ ਲਾਈ ਸੀ, ਪੜ੍ਹੋ ਫਿਰ ਨਾਲ ਦੀ ਨਾਲ ਤੁਸੀਂ ਕੁਛ ਕਰ ਸਕਦੇ ਹੋ। ਅਤੇ ਇਟਸ ਨਾਈਸ ਕਿ ਸਾਡੇ ਪੇਰੈਂਟਸ ਮਾਡਰਨ ਖਿਆਲਾਂ ਦੇ ਸੀਗੇ ਅਤੇ ਉਹ ਸਾਡਾ ਸਬਜੈਕਟ ਵੀ ਅਸੀਂ ਵੋਕਲ ਮਿਊਜ਼ਿਕ ਰੱਖਿਆ, ਯੂ ਨੋ। ਸੋ ਇਹ ਚੀਜ਼ਾਂ ਪੜ੍ਹਾਈ ਦੇ ਨਾਲ ਐਕਸਟਰਾ ਐਕਟੀਵਿਟੀਜ਼ ਹਰੇਕ ਨੂੰ ਕਰਨੀਆਂ ਚਾਹੀਦੀਆਂ। ਇਕੱਲੀ ਪੜ੍ਹਾਈ ਵੱਲੇ ਚਲੇ ਜਾਣਾ ਨਾ ਤਾਂ ਵੀ ਉਹ ਇੰਡੀਆ ਕਹਿਣ ਲੱਗ ਜਾਂਦੇ, ਤਾਂ ਕਿਤਾਬੀ ਕੀੜਾ ਹੈ ਉਹਨੂੰ, ਫਿਰ ਹੋਰ ਕੁਛ ਦੁਨੀਆਂ ਦਾ ਪਤਾ ਹੀ ਨਹੀਂ। ਸੋ ਮੈਂ ਤਾਂ ਕਹਿੰਦੀ ਹਾਂ ਹਰੇਕ ਬੱਚਾ ਇੱਥੇ ਇੰਗਲੈਂਡ 'ਚ ਤੁਸੀਂ ਦੇਖੋਗੇ ਸ਼ੁਰੂ ਤੋਂ ਹੀ ਨਾ ਐਕਸਟਰਾ ਐਕਟੀਵਿਟੀਜ਼ ਪੇਰੈਂਟਸ ਲੈ ਕੇ ਜਾਂਦੇ ਆ। ਸੋ ਇਟਸ ਗੁੱਡ ਕਿ ਬੱਚਾ ਲਰਨ ਕਰਦਾ ਆਪਣੀ ਜ਼ਿੰਦਗੀ 'ਚ। ਸੋ ਅਸੀਂ ਆਪਣੀ ਜ਼ਿੰਦਗੀ 'ਚ ਜੋ ਕੁਛ ਛੋਟੇ ਹੁੰਦੇ ਲਰਨ ਕੀਤਾ ਨਾ, ਉਹ ਅਸੀਂ ਦੁਨੀਆਂ ਨੂੰ ਦਰਸਾਉਂਦੇ ਹਾਂ ਕਿ ਵੀ ਆਹ ਕੁਛ ਅਸੀਂ ਸਿੱਖਿਆ, ਕਿ ਅਸੀਂ ਪ੍ਰੈਜ਼ੈਂਟਰ ਅਸੀਂ ਵੀ ਈਜ਼ੀ ਨਹੀਂ ਬਣ ਗਏ ਜੀ, ਬਹੁਤ ਕੁਛ ਸਿੱਖਣਾ ਪੈਂਦਾ ਹੈ। ਹਾਰਡ ਵਰਕ ਹੈ ਜੀ, ਇਸ ਹਾਰਡ ਵਰਕ ਹਰੇਕ ਲਾਈਨ 'ਚ ਹੈ, ਇਹ ਨਹੀਂ ਇਕੱਲੀ, ਇਹ ਹਰੇਕ ਪਾਸੇ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਆਪਾਂ ਨੂੰ ਥੋੜ੍ਹੀ ਸਟਰਗਲ ਧੱਕੇ ਖਾਣੇ ਪੈਂਦੇ ਆ, ਹੈ ਨਾ, ਫਿਰ ਹੌਲੀ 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 ਬੰਦਾ ਪੌੜੀਆਂ ਚੜ੍ਹਦਾ। ਸੱਚੀ ਗੱਲ ਹੈ, ਸਟਾਰਟ ਜ਼ੀਰੋ ਤੋਂ ਹੀ ਕਰਨਾ ਪੈਂਦਾ, ਜ਼ੀਰੋ ਤੋਂ ਕਰਨਾ ਪੈਂਦਾ। ਹੋਰ ਕੀ ਸੁਣਾਓਗੇ? ਕੋਈ ਹੱਸ ਖੇਡਣ ਵਾਲਾ ਕੋਈ ਗੀਤ ਸੁਣਾਓ, ਆਪਣਾ ਟਾਈਮ ਵੀ ਬਸ 5-7 ਮਿੰਟ ਰਹਿ ਗਏ ਨੇ।
ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁਣੀਆਂ ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁਣੀਆਂ ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂ ਚੂੜੀਆਂ ਬਗੈਰ ਚੰਨਾ ਗੋਲ ਗੋਲ ਬਾਂ ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਆਵੇ ਕਿੱਥੇ ਜਾਂਦੀ ਤਨਖਾਹ ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਆਵੇ ਕਿੱਥੇ ਜਾਂਦੀ ਤਨਖਾਹ ਉਹ ਕਿੰਨੇ ਗੇੜੇ ਹਲੇ ਤੋਂ ਟੋਰਾਂਟੋ ਤੱਕ ਲਾਏ ਵੇ ਮੈਨੂੰ ਲੱਗੇ ਮੈਨੂੰ ਲੱਗੇ ਮੈਨੂੰ ਲੱਗੇ ਸਾਰਿਆਂ ਤੂੰ ਇੱਦਾਂ ਹੀ ਵਡਾਏ ਵੇ ਸੱਚ ਦੱਸਾਂ ਤੇ ਸੱਚ ਦੱਸਾਂ ਇਟਸ ਆਲ ਰਾਈਟ ਰਣਜੀਤ ਬਾਵਾ ਦਾ ਗਾਣਾ ਹੈ ਐਸ ਕਿ ਮੈਨੂੰ ਤਾਂ ਯਾਦ ਹੈ ਕਿਉਂਕਿ ਮੈਂ ਲਾਸਟ ਵੀਕ ਲਾਇਆ ਸੀ ਰੇਡੀਓ ਤੇ ਤਨਖਾਹ ਉਹਨਾਂ ਦਾ ਹੈ ਗੀਤ ਰਣਜੀਤ ਬਾਵਾ ਨੇ ਵੀ ਸ਼ੁਰੂ ਸ਼ੁਰੂ ਚ ਬੜੇ ਸੋਹਣੇ ਚੰਡੀਗੜ੍ਹ ਵਾਲਾ ਗੀਤ ਉਹਨਾਂ ਨੇ ਮੇਰਾ ਜੇ ਗਾਣਾ ਗਾਇਆ ਬਹੁਤ ਦਿਨਾਂ ਬਾਅਦ ਹਾਂ ਕਈ ਵਾਰ ਨਹੀਂ ਯਾਦ ਰਹਿੰਦਾ ਹੁਣ ਮੈਂ ਅੱਜ ਜਿਹੜਾ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਯੂ ਨੋ ਮਤਲਬ ਕਿ ਮੈਂ ਤਾਂ ਕਿਹਾ ਨਾ ਜੋ ਬਚਪਨ ਚ ਤੁਸੀਂ ਸਿੱਖਿਆ ਹੋਏਗਾ ਨਾ ਉਹ ਤੁਹਾਨੂੰ ਯਾਦ ਰਹਿੰਦਾ ਦਿਮਾਗ ਚੋਂ ਨਹੀਂ ਜਾਂਦੀ ਗੱਲ ਯੂ ਨੋ ਤੇ ਰਣਜੀਤ ਬਾਵਾ ਨੇ ਤਾਂ ਬਹੁਤ ਸੋਹਣਾ ਗਾਇਆ ਚੰਡੀਗੜ੍ਹ ਰਹਿਣ ਵਾਲੀ ਉਹ ਖਰਚਾ ਵਾਲਾ ਜਦੋਂ ਪਹਿਲਾਂ ਨੀਚੇ ਸੁਰ ਤੇ ਗਾਉਂਦੇ ਫਿਰ ਵੋਕਲਸ ਖੁੱਲ ਜਾਂਦੀ ਹੈ ਨਾ ਫਿਰ ਤੁਸੀਂ ਉੱਚੇ ਸੁਰ ਚ ਗਾ ਸਕਦੇ ਉਹ ਗਲਾ ਹੀ ਉਹਨਾਂ ਦਾ ਇਸ ਤਰੀਕੇ ਦਾ ਜਿੱਦਾਂ ਨਾ ਕਲੀ ਮਾਣਕ ਜੀ ਦਾ ਹੀ ਹੈ ਨਾ ਉੱਪਰੀ ਆਵਾਜ਼ ਹੁੰਦੀ ਹੈ ਉਹ ਹੁੰਦਾ ਹੈ ਕਈਆਂ ਦਾ ਆਟੋਮੈਟਿਕ ਮਤਲਬ ਰੱਬ ਬੜੇ ਸਿੰਗਰਸ ਹੈ ਜਿਹੜੇ ਉੱਚੇ ਸੁਰ ਤੋਂ ਗਾਉਂਦੇ ਹੈ ਹੋਰ ਤੁਸੀਂ ਕੀ ਕਹੋਗੇ ਜੀ ਕਿੰਦਾ ਸਾਹਿਬ ਆਪਣੀ ਕੰਪਨੀ ਬਾਰੇ ਕੀ ਕਹੋਗੇ ਬਸ ਕੰਪਨੀ ਬਾਰੇ ਤਾਂ ਮੈਂ ਕਰਦਾ ਵੀ ਜੋ ਵੀ ਕੋਈ ਨਹੀਂ ਕੁਛ ਕਰ ਸਕਦਾ ਕਈਆਂ ਦੀ ਆਵਾਜ਼ ਬੜੀ ਵਧੀਆ ਬੁਕਲ ਹੁੰਦੀ ਆ ਉਹ ਸਾਡੇ ਨਾਲ ਕੰਟੈਕਟ ਕਰ ਦੱਸੋ ਫਿਰ ਸਭ ਨੂੰ ਅਤੇ ਆਪਣੇ ਟੀਸੀ ਐਂਟਰਟੇਨਮੈਂਟ ਮਿਊਜ਼ਿਕ ਕੰਪਨੀ ਦਾ ਯੂਟਿਊਬ ਚੈਨਲ 'ਤੇ ਆਪਾਂ ਨੂੰ ਸਰਚ ਕਰ ਸਕਦੇ ਅਤੇ ਉਹ ਆਪਣਾ ਇੱਕ ਦ ਗ੍ਰੇਟ ਚੈਨਲ ਵੀ ਖੋਲਿਆ ਆਪਣਾ ਕਬੱਡੀ ਵਾਲੇ ਮੁੰਡਿਆਂ ਦੇ ਵੀ ਇੰਟਰਵਿਊ ਕਰਦੇ ਆ ਔਰ ਸਿੰਗਰਾਂ ਦੇ ਵੀ ਕਰਦੇ ਆ ਹਾਂਜੀ ਤੇ ਇੱਕ ਮੈਂ ਕਬੱਡੀ ਵਾਲੇ ਤੁਹਾਡੇ ਕਬੱਡੀ ਮੈਂ ਤੁਹਾਨੂੰ ਪੁੱਛਣੀ ਤੁਸੀਂ ਕਬੱਡੀ ਵੀ ਖੇਡਦੇ ਰਹੇ ਜੀ ਹਾਂਜੀ ਅਸੀਂ 10 ਸਾਲ ਮੈਂ ਕਬੱਡੀ ਖੇਲੀ ਆ ਕਿਹੜੇ ਇੰਡੀਆ 'ਚ ਇੰਡੀਆ 'ਚ ਪੰਜਾਬ 'ਚ ਖੇਲੀ ਆ ਔਰ ਬਹੁਤ ਵਧੀਆ ਢੰਗ ਨਾਲ ਖੇਲੀ ਆ ਕਿ ਵਧੀਆ ਕੋ ਵਧੀਆ ਖੇਲੀ ਆ ਕਿ ਨਹੀਂ ਪਰ ਪਿੱਛੇ ਜੇ ਮੈਂ ਤੁਹਾਡੇ ਨਾਲ ਇੱਕ ਤੁਹਾਡੇ ਇਸ ਮਾਧਿਅਮ ਰਾਹੀਂ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਹਾਂਜੀ ਕਿ ਸਾਰਿਆਂ ਨੂੰ ਪਤਾ ਕਿ ਸੰਦੀਪ ਨੰਗਲ ਅੰਬੀਆਂ ਹਾਂਜੀ ਕਿ ਜਿਹੜਾ ਪਿਛਲੇ ਦਿਨੀ ਬੜਾ ਹੀ ਮਾੜਾ ਕੰਮ ਹੋਇਆ ਤੇ ਇੱਦਾਂ ਹੋਣੀ ਨਹੀਂ ਚਾਹੀਦੀ ਕਿਉਂਕਿ ਉਹ ਇੱਥੇ ਹੀ ਰਹਿੰਦੇ ਆ ਕਿ ਨਹੀਂ ਤੇ ਉਹਨਾਂ ਦੇ ਹਾਂਜੀ ਤੇ ਉਹਨਾਂ ਦੇ ਆਪਣੇ ਛੋਟੇ ਛੋਟੇ ਉਹਨਾਂ ਦੇ ਜਵਾਕ ਆ ਕਿ ਨਹੀਂ ਪਰ ਇਹ ਗੱਲਾਂ ਬੜੀਆਂ ਮਾੜੀਆਂ ਆ ਤੇ ਕਬੱਡੀ ਵਿੱਚ ਇਹ ਸਭ ਕੁਛ ਚਾਹੀਦਾ ਨੀਗਾ ਕਿਸੇ ਵੀ ਆਪਾਂ ਫੀਲਡ ਜਾਣਾ ਜੀ ਕੋਈ ਕੰਪੀਟੀਸ਼ਨ ਨਹੀਂ ਚਾਹੀਦਾ ਕਿਸੇ ਨਾਲ ਮਰ ਜਾਣਾ ਮਰਾ ਦੇਣਾ ਨਹੀਂ ਚਾਹੀਦਾ ਸਭ ਆਪਣੇ ਆਪਣੀ ਕਿਸਮਤ ਦਾ ਖਾਂਦੇ ਖਾਂਦੇ ਆ ਜੀ ਹਨਾ ਕੋਈ ਕਿਸੇ ਕੋਲੋਂ ਖੋ ਕੇ ਨਹੀਂ ਖਾਂਦਾ ਜੀ ਜੀ ਯੂ ਨੋ ਜਿਹਦੀ ਜਿਹਦੇ 'ਚ ਜਿੰਨੀ ਕਾਬਲੀਅਤ ਹੈ ਨਾ ਓਨੀ ਕੁ ਰਹਿਣੀ ਹੈ ਕਿਸੇ ਨੂੰ ਮਰ ਮਰਾ ਕੇ ਕਾਬਲੀਅਤ ਥੋੜ੍ਹੀ ਥੋੜ੍ਹਾ ਵੱਧ ਜਾਊਗੀ ਦੇਖੋ ਮੈਮ ਨਾ ਮਤਭੇਦ ਹੋ ਸਕਦੇ ਆਪਣੇ ਹਾਂ ਪਰ ਉਹਦਾ ਕੰਪੀਟੀਸ਼ਨ ਦਾ ਮਤਲਬ ਉਹੀ ਕਿ ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਬੰਦੇ ਨੂੰ ਹਨਾ ਖਤਮ ਕਰ ਦਿਓ ਖਤਮ ਕਰ ਦਿਓ ਹਨਾ ਇਹ ਬੜਾ ਹਾਰਡ ਆ ਜੋ ਉਹਨਾਂ ਦੀ ਮੈਸੇਜ ਆ ਉਹ ਤਾਂ ਹੁਣ ਛੋਟੇ ਛੋਟੇ ਬੱਚੇ ਆ ਬਿਲਕੁਲ ਸੋ ਸੈਡ ਅਖੀਰ ਵਿੱਚ ਕੀ ਕਹੋਗੇ ਕਿਉਂਕਿ ਤੁਹਾਡਾ ਗੀਤ ਵਿੱਚ ਛੱਡ ਕੇ ਜਾਣਾ ਤੁਹਾਡੇ ਤੋਂ ਸ਼ੁਰੂ ਕਰਦੇ ਆ ਅਖੀਰ 'ਚ ਕੀ ਮੈਸੇਜ ਦਿਓਗੇ ਸਾਡੇ ਲੋਕ ਭਾਈ ਟਾਈਮ ਤਾਂ ਭੱਜ ਗਿਆ ਇਹ ਸਮਝੋ ਨਾ ਵੀ ਜਗਦੀਪ ਨਾਲ ਬੈਠੇ ਤਾਂ ਅਸੀਂ ਬੈਠੇ ਹੀ ਰਹਿਣਾ ਅਖੀਰ 'ਚ ਕੀ ਕਹੋਗੇ ਬਸ ਇਹੀ ਕਹੋਗੇ ਜੀ ਕਿ ਨਸ਼ਿਆਂ ਤੋਂ ਦੂਰ ਰਹੋ ਹਨਾ ਚੰਗਾ ਮਿਊਜ਼ਿਕ ਸੁਣੋ ਚੰਗੇ ਚੰਗੇ ਗੀਤ ਸੁਣੋ ਲੱਚਰ ਗਾਇਕੀ ਘੱਟ ਹੀ ਜਿਵੇਂ ਗੋਲੀਆਂ ਬੰਦੂਕਾਂ ਅੱਜ ਕੱਲ੍ਹ ਬਹੁਤ ਚੱਲਦਾ ਹਨਾ ਮੈਂ ਤਾਂ ਉਹ ਲਾਉਂਦੀ ਹੋਈ ਰੇਡੀਓ ਹਾਂਜੀ ਜੇ ਮੈਨੂੰ ਕੋਈ ਸੀਡੀ 'ਤੇ ਭੇਜਦਾ ਹੈ ਨਾ ਜਾਂ ਕੋਈ ਭੇਜਦਾ ਜੇ ਉੱਪਰ ਲਿਖਿਆ ਹੋਇਆ ਨਾ ਉੱਪਰ ਕੋਈ ਬੰਦੂਕਾਂ ਜੇ ਮੈਂ ਲਾਉਂਦੀ ਨਹੀਂ ਮੈਂ ਅੰਦਰ ਖੋਲਦੀ ਨਹੀਂ ਮੈਂ ਕਹਿੰਦੀ ਇਹ ਸੀਡੀ ਮੈਂ ਲਾਉਣੀ ਨਹੀਂ ਚੰਗਾ ਮਿਊਜ਼ਿਕ ਸੁਣੋ ਚੰਗੇ ਬੰਦੇ ਸੁਣੋ ਹਨਾ ਜਿਨ੍ਹਾਂ ਨੂੰ ਕੋਈ ਵਧੀਆ ਗਾਉਣਾ ਬਹੁਤ ਵਧੀਆ ਵਧੀਆ ਸਿੰਗਰ ਵਧੀਆ ਸਿੰਗਰ ਹੈਗੇ ਆ ਉਹ ਵਿਚਾਰੇ ਪਿੱਛੇ ਰਹਿ ਜਾਂਦੇ ਆ ਦੂਜਾ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਵੀਡੀਓ 'ਤੇ ਵਧੀਆ ਪੈਸਾ ਲਾ ਕੇ ਚੱਲ ਜਾਂਦੇ ਆ ਮਤਲਬ ਚੰਗਾ ਗਾਣਾ ਸੁਣੋ ਲੋਕ ਚੰਗਾ ਸੁਣਨਗੇ ਤਾਂ ਚੰਗਾ ਪ੍ਰੋਡਿਊਸ ਹੋਏਗਾ ਤੁਸੀਂ ਕੀ ਕਹੋਗੇ ਜੀ ਬਸ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਅਤੇ ਕਾਂਛੀ ਟੀ ਵੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਗੱਲ ਰੱਖਣ ਦਾ ਇਸ ਤਰ੍ਹਾਂ ਹੀ ਤੁਸੀਂ ਤਰੱਕੀਆਂ ਕਰਦੇ ਰਹੋ ਅਤੇ ਅਸੀਂ ਇੱਥੇ ਤੁਹਾਡੇ ਚੈਨਲ 'ਤੇ ਆਉਂਦੇ ਰਹੀਏ ਅਤੇ ਤੁਹਾਡੇ ਨਾਲ ਗੱਲਬਾਤ ਕਰਦੇ ਰਹੀਏ
लो दोस्तों शुक्रिया अदा करांगे असे किंदा टेसी जी दा ते नाल अमरिंदर ढिल्लों जी दा जिन्हां ने आके थोड़ा पूरा मनोरंजन किया और अपने दिल दे बलबलियां दा थोनू एहसास कराया कि साडे दिल च की है की तमन्ना की आरजू है इन्हां दी और इसे तरह साडा साथ दिंदे रहा करो अपना ख्याल रखना किसी का भी ख्याल रखना कहिंदे किसी का ख्याल रखोगे ना उपर वाला थोड़ा ख्याल रखेगा इसे दे नाल जगदीप ते किंदा जी नू ते अमरिंदर जी नू आगे दे सब नू प्यार भरी सत श्री अकाल जय गुरुदेव छड़ के जा रहे हैं इस गीत नू देखो जरा।